जस पंजाबी देखते हुए सारे दर्शकों मेरे वो प्यार भरी सत श्री अकाल स्वागत प्रोग्राम अज का मुद्दा दे विच मैं तुहाडी होस्ट आशमिता सारियां नूं इस प्रोग्राम दे विच इस नवे हफ्ते दे विच स्वागत करदे आं। होपफुली तुहाडा वीकेंड वधिया रहा होएगा। एक इहो जिहा इंसान है जिन्हां दा वीकेंड बहुत ही ज़्यादा वधिया सीगा, ऑफकोर्स मैं गल कर रही हां नवजोत सिंह सिद्धू जी दी। इस टॉपिक ते अज तुहाडे नाल गल करांगे लाइव, तुहाडे नाल हाज़र होए, जरूर कॉल करके साडे नाल जुड़ो, इस मुद्दे ते आप दे विचार साडे नाल सांझे करो। बिकॉज अगर एक चीज़ इस मंच ते साडी खासियत हैगी ओ तुहाडे विचार सुनना, रखना, उन्हां नूं होरां नाल सांझा करना। पंजाब दे विच जो हलचल हुई है उस तो पहले, उहदी गल तो पहले मैं थोड़ी जी होर अपडेट्स तुहाडे नाल शेयर करना चाहुंदी हां कि कुछ हो रिहा दुनिया दे विच, यूनाइटेड स्टेट्स दे विच खास करके। अगर तुसीं इत्थे दी फाइनैंशियल मार्केट्स दी नज़र रखते हो या आप दे फाइनैंशियल हालात दी नज़र रखते हो, दैन जरूर तुसीं एक काफ़ी वरीसम न्यूज़ देखी होनी है अज कि वॉल स्ट्रीट या जो स्टॉक्स हैगे वो किस तरह डिग गए है बिकॉज ऑफ सम कोविड रिलेटेड न्यूज़। कोविड का नवा डेल्टा वेरियंट जिस तेज़ी नाल फैल रहा है उहदे करके एक बारी फिर स्टॉक मार्केट ने बहुत वड्डी हिट लिती। एंड ए हिट सिग्निफिकेंट इस करके हैगी बिकॉज स्टॉक मार्केट रीबाउंड ते बहुत वधिया तरीके नाल वध रही सी। जनवरी तो जून तक 14% स्टॉक मार्केट ग्रो कीती एंड दिस इज़ वन ऑफ द स्ट्रोंगेस्ट फर्स्ट हाफ ग्रोथ्स सिंस द 90s यूनाइटेड स्टेट्स दे विच। बट मंडे नूं बहुत एक वड्डा सेल ऑफ वेखन नूं मिलिया। सेल ऑफ मतलब वड्डे वड्डे इन्वेस्टर्स ने आप दे स्टॉक्स नूं सेल किया। काफ़ी उन्हां नूं चिंता सीगी कि एक बारी फिर एक होर कोविड दी वेव किस तरह दे बिजनेसिस नूं अफेक्ट करूगी। दूजी साइड ते एक पासे सेल ऑफ होया, दूजे पासे इन्वेस्टर्स ने कुछ स्पेसिफिक स्टॉक्स दे विच अपना पैसा पाया, होर स्टॉक्स खरीदे। ऑफकोर्स क्लीनिंग सप्लाइज, क्लोराक्स, इहो जे स्टॉक्स बहुत खरीदे। जो स्टे एट होम सॉफ्टवेयर हैगे जिदा जूम, स्काइप, इन्हां दे स्टॉक्स बहुत इनक्रीज हुए। एंड ऑफकोर्स ग्रोसरी चेन्स, वीयरडली ग्रोसरी चेन्स जिन्हां दे वड्डे स्टॉक्स हैगे उन्हां दे भी स्टॉक्स इनक्रीज हुए। बट ये एक ए वधिया और तुसी कह सकते हो पॉजिटिव साइड ये हैगी कि एक्सपर्ट्स का कहना है कि ये एक टेंपरेरी बंप है कि जरूर स्टॉक मार्केट नूं इफेक्ट करूगा बट लोंग टर्म हले भी स्टॉक मार्केट रीबाउंड ते चढ़ाई विच हैगी। दूजी वड्डी चीज़ ऑफकोर्स पूरी दुनिया दे विच इस न्यूज़ स्टोरी दी चर्चा हो रही है, कोई चंगी चीज़ नहीं हैगी। बट अज दी डेट दे विच ए कोई सरप्राइजिंग न्यूज़ भी नहीं हैगी। एक होर हैकिंग दी न्यूज़ निकली, बड़े इंडिया नूं खास करके अफेक्ट करदी है। पेगासस सॉफ्टवेयर जो कि इंडिया दे विच पाया गया, इजराइल तो खरीदया, सपोजिबली अलेजिडली इंडिया दी सरकार ने, गवर्नमेंट ऑफ इंडिया ने इजराइल तो ये सॉफ्टवेयर खरीदया। इस सॉफ्टवेयर दे राही व्हाट्सएप थ्रू तुसीं किसी का भी फोन हैक कर सकते हो, फोन दे विच की कुछ हो रहा, की गल्लां हो रही हैं उन्हां नूं वेख सकते हो, सुन सकते हो, तो उस फोन नूं भी एक मॉनिटरिंग डिवाइस की तरह यूज़ कर सकते हो। उहदा माइक्रोफोन, उहदा कैमरा तुसीं आप दे कंट्रोल विच लै के यूज़ कर सकते हो। इहदे विच सब तो वड्डी पते की गल यही है कि जिस तरह तुसीं स्क्रीन पर वेख रहे हो कि इंडिया दे विच लगभग 1000 लोगों के नाम इस लिस्ट ते सीगे, वंस अगैन वेरीफाइड कन्फर्म्ड कॉन्टैक्ट जिन्हां दे विच ए सॉफ्टवेयर फोन दे विच पाया गया, उन्हां दी घट गिनती हैगी। बट उन्हां दे विच राहुल गांधी जी का एक नंबर सीगा। वंस अगैन ओपोजिशन का यह कहना है कि भारतीय जनता पार्टी नहीं, भारतीय जसूस पार्टी ये बन चुकी है, साडे फोन्स नूं भी नहीं छड्डिया बीजेपी ने, ते अगले आने वाले समय दे विच की कुछ रह जाऊगा, साडी कोई प्राइवेसी नहीं रहेगी। ये एक अटैक हैगा इस मॉडर्न डे दे विच कि किसी दे फोन नूं हैक करना एक तुसी कह लो क्रिमिनल एक्टिविटी दे तौर ते नूं वेख्या जा रहा। बट ऑफकोर्स बीजेपी ते गवर्नमेंट ऑफ इंडिया वालों कोई क्लीयर स्टेटमेंट नहीं आई। ऑफकोर्स उन्हां दे जो टेक्नोलॉजी मिनिस्टर हैगे जिन्हां आप दा फोन नंबर इस लिस्ट विच पाया गया, उन्होंने कहा कि ये तो मुमकिन नहीं हैगा कि इंडिया दी जो चैक्स एंड बैलेंसेज हैगे वो एहो जे हैक नूं अलाउ नहीं करते। बट ऑफिशियल स्टेटमेंट कोई नहीं हाले तक दित्ती गई गवर्नमेंट ऑफ इंडिया वालों
कि उन्होंने ये सॉफ्टवेयर लिता सी इजराइल तो कि यह सॉफ्टवेयर इस्तेमाल हो रहा है। तो इस सॉफ्टवेयर दे विच जिथे ओपोजिशन के वक् वक् नुमाइंदे हैं जिस तरह राहुल गांधी जी, उस तरह वक् काफ़ी सारे जर्नलिस्ट के नाम भी पाए गए, काफ़ी सारे यहोजी इंडिविजुअल्स जो मोदी सरकार के खिलाफ लगातार बोलते हैं उन्होंने ना पाए गए। सो ये स्टोरी डिवेलपिंग है, ये होर इन डेप्थ कवरेज तुहाडे नाल जरूर करांगे। बट जो अज साडा मुद्दा नवजोत सिंह सिद्धू की नवी प्रधानगिरी, की एक कांग्रेस पार्टी की हाई कमांड वालों जो कलेश पंजाब विच वेखन नूं मिल रहा है उन्हूं तुसी कह लो उहदे विच किसी ना किसी तरह की सुलह करन की कोशिश सीगी, या कि ये जो सुलह करन की कोशिश हैगी इहदे नाल कलेश होर वध गया है। ऑफकोर्स तुसी अगर इस न्यूज़ नूं फॉलो कर रहे हो तुसी जरूर वेख्या होना है कि ये अपॉइंटमेंट कैप्टन अमरिंदर सिंह जी दे ऑपोजिशन दे लाइक बावजूद दित्ती गई नवजोत सिंह सिद्धू नूं, एंड हले तक कैप्टन वल्लों कोई पब्लिक स्टेटमेंट नहीं दिती गई, कंग्रेचुलेशन नहीं दिती गई। जिस तरह तुसी बाकी खबरां सुनिया होना है उन्हां दी फोन कॉल जरूर हुई है, आपसी गल जरूर हुई होनी है, बट पब्लिक तौर ते कैप्टन ने हले तक एग्नोलेज नहीं किया, ना कोई सपोर्टिव स्टेटमेंट दिती है नवजोत सिंह सिद्धू की नवी प्रधानगिरी नवी पोस्ट ते। ये वक् वक् सवाल उठते हैं कि ये एक तुसी कह लो एक बार फिर सुलह करन की कोशिश हैगी हाई कमांड वालों, कि ये कैप्टन की जो पोजिशन है उन्हू अंडरमाइन कर दी है, उन्हू खतरे च पाती है, खास करके अगले साल दे इलेक्शंस नू लैके, कि ये नवजोत सिंह सिद्धू दे नाल जुड़ी हुई पब्लिक जो उन्होंने डट के सपोर्टर्स दे तौर पर अपने आप नू गिनदे है उन्हों वापस पार्टी नाल जोड़न की एक कोशिश हैगी। बट अल्टीमेटली यू नो साडा तो सवाल इत्थे यही उठता है कि यह नवी पोस्ट ये नवी प्रधानगिरी पंजाब ले की करूगी, तुहानू की लगता है कि नवजोत सिंह सिद्धू की यह नवी पोस्ट पंजाब ले कुछ पॉजिटिव चेंज लैके आ सकती है, कांग्रेस पार्टी नू भी अगर तुसी एक पासे रख दे हो पंजाब लिए नवी अपॉइंटमेंट की करूगी, ये बारे मैं तुहाडे नाल अज गल करना चाहती। एक बार फिर लाइव तुहाडे नाल जुड़े हैं, जरूर कॉल करके अपने विचार साडे नाल सांझे करो, क्योंकि इस मसले ते जो साडे NRI पंजाबी हैं उन्हों का की विचार है वह अज आप डिस्कस करना चाहते हैं। पंजाब दे विच की कुछ हलचल हो रही है वो तो बहुत गल लगातार हर एक न्यूज़ चैनल पर चल रही है, बट NRIs का की कहना है वो अज गल करांगे, तुहाडी अज मैं गल सुनना चाहती हाँ, जरूर कॉल करो साडे नाल जुड़ो इस मुद्दे ते, मिलते हैं ब्रेक तो उस पार। सारा स्वागत, तुसी वेख रहे हो प्रोग्राम अज दा मुद्दा, मैं तुहाडी होस्ट आशमिता। अज दा मुद्दा ते पंजाब दा मुद्दा ऑफकोर्स कांग्रेस पार्टी दी नवी प्रधानगिरी नू लैके डिस्कशन हो रही है, तुहाडे तो मैं सुनना चाहती हाँ, बिकॉज एक बार फिर ये मसला ना कि सिर्फ पंजाब दा है बट हर एक पंजाबी दा है। इस प्रधानगिरी नवजोत सिंह सिद्धू जो कि इन्ने पॉपुलर हैं कम्यूनिटी दे विच, उन्हां दी इस नवी अपॉइंटमेंट दे नाल सानू मेन सवाल यही करना चाहिए कि पंजाब दा की बनूगा, कोई फायदा होएगा, कांग्रेस पार्टी का की बनता है वह तो राजनीति चलती रहती है जिस तरह हमेशा चलती है। कैप्टन का रिस्पोंस इस पूरी सिचुएशन नू लैके उहदे नाल पंजाब दे की इंपैक्ट होएगा, तो अगले साल दे इलेक्शंस नू लैके ये नवी प्रधानगिरी किस तरह चेंज करूगी, इस चीज़ से गल करें। कॉलर साडे नाल जुड़ चुके हैं, मैं होर व्यूअर्स नू अर्ज करदी हाँ तुसी भी साडे नाल जुड़ो, बिकॉज मैं सारे तो अज सुनना चाहती हाँ। सत श्री अकाल, तुसी ऑन एयर हो। हाँ जी, सत श्री अकाल जी अश्मिता जी, मैं डॉक्टर बाजवा शिकागो तो बोल रहा हूँ। सत श्री अकाल डॉक्टर साहब, एज ऑलवेज अ प्लेजर, गुड टू हैव यू। डॉक्टर साहब, तुहाडा की ख्याल है इस नवी अपॉइंटमेंट नू लैके, जो हलचल पंजाब च चल रही है भावें वह कैप्टन साहब का रिस्पोंस होए नवजोत सिंह सिद्धू की अपॉइंटमेंट, हाई कमांड की इंटरवेंशन, तुहानू की लगता कि पंजाब का पंजाब ते की इंपैक्ट होएगा? हाँ जी देखो, काफ़ी दिन का यह काम चल रहा सी, भाई सिद्धू साहब पहला कांग्रेस दियाँ इस एडमिनिस्ट्रेशन दियाँ कुछ डेफिशेंसी पॉइंट कर रहे सी, पर यह गल फिर इतों तक चली गई कि हाई कमांड ने जिहड़ा अपना योगदान पा के तो सिद्धू साहब के हक च ये फैसला कर दिता प्रधानगी का, और कप्तान साहब ऑबवियसली उस तो बहुत ज़्यादा खुश नहीं गए, जिवें बहुत लोगों ने उन्होंने वधाइया दित्तियां पर हाले कप्तान साहब ने नहीं किया, पर कप्तान साहब भी अज्ज दे चीफ मिनिस्टर हैं
ਸੋ ਫਾਇਦਾ ਤਾਂ ਇਹਨਾਂ ਨੂੰ ਇਹੀ ਹੋਏਗਾ ਵੀ ਹੁਣ ਉਹ ਡਿਸੀਜਨ ਹੋ ਗਿਆ। ਅਗਰ ਉਹ ਰਿਵਰਟ ਤਾਂ ਹੋਣਾ ਨਹੀਂ ਹੈ ਡਿਸੀਜਨ, ਇਸ ਤੋਂ ਬੈਟਰ ਇਹ ਹੈ ਕਿ ਕਾਂਗਰਸ ਇੱਕ ਮੁੱਠ ਹੋ ਕੇ ਚੱਲੇ ਔਰ ਗਾਂਧੀ ਇਲੈਕਸ਼ਨ ਨੂੰ ਜਿੱਤਣ ਵਾਸਤੇ ਆਪਣੇ ਲਾਮਬੰਦ ਹੋਣ। ਪਰ ਹੁਣ ਆਪਾਂ ਇੱਕ ਦੇਖ ਲੈਂਦੇ ਹਾਂ, ਹੁਣ ਕੁਛ ਲੋਕ ਇਹ ਸਮਝ ਰਹੇ ਆ ਵੀ ਅਮਰਿੰਦਰ ਸਿੰਘ ਜੀ ਬਹੁਤ ਸੀਨੀਅਰ ਹੈ, ਔਰ ਕੁਛ ਲੋਕ ਕਹਿ ਰਹੇ ਹਾਂ ਕਿ ਅਮਰਿੰਦਰ ਸਿੰਘ ਆਪਣੇ 'ਚ ਨਿੱਧੂ ਸਾਹਿਬ 'ਚ ਕੁਛ ਹਾਲੇ ਕਮੀ ਹੈ। ਪਰ ਮੈਂ ਅੱਜ ਥੋੜ੍ਹੀ ਜਿਹੀ ਉਹਨਾਂ ਦਾ ਕੰਪੇਅਰ ਕੀਤਾ ਹੈ ਪੋਲੀਟੀਕਲ ਉਹਨਾਂ ਦਾ ਕੈਰੀਅਰ। ਦੇਖੋ ਅਮਰਿੰਦਰ ਸਿੰਘ ਜੀ ਦਾ ਬਰਥ 1942 'ਚ ਹੋਇਆ ਅਤੇ ਉਹ ਅੱਜ 79 ਸਾਲ ਦੇ, ਔਰ ਆਪਣੇ ਸਿੱਧੂ ਸਾਹਿਬ 1963 ਦਾ ਬਰਥ ਹੈ, ਇਹ ਕੋਈ 59 ਈਅਰਸ ਓਲਡ ਹੈ। ਪਰ ਇਹ ਦੇਖੋ ਅੱਗੇ ਬੜੀਆਂ ਸਿਮਿਲੈਰਿਟੀਜ਼ ਆਉਣਗੀਆਂ। ਕਪਤਾਨ ਸਾਹਿਬ ਨੇ 1980 'ਚ ਕਾਂਗਰਸ ਜੁਆਇਨ ਕੀਤੀ, ਰਾਜੀਵ ਗਾਂਧੀ ਇਹਨਾਂ ਦੇ ਸਕੂਲ ਦੇ ਦੋਸਤ ਸੀਗੇ, ਉਹਨਾਂ ਨੇ ਇਹਨਾਂ ਨੂੰ ਜੁਆਇਨ ਕਰਾ ਲਈ। ਔਰ ਉੱਧਰੋਂ ਜਿਹੜੇ ਆਪਣੇ ਸਿੱਧੂ ਸਾਹਿਬ ਸੀ, ਉਹ ਆਪਣੀ ਕ੍ਰਿਕਟ ਖੇਡ ਕੇ 18 ਸਾਲ ਬੜਾ ਅੱਛਾ ਕੈਰੀਅਰ ਸਪੋਰਟਸਮੈਨ ਦਾ ਕਰਕੇ ਉਹ 2004 'ਚ ਆ ਗਏ। ਸੋ ਇਹਨਾਂ ਦੀ ਉਮਰ ਕਪਤਾਨ ਸਾਹਿਬ ਦੀ 41 ਸੀ, ਆਪਣੇ ਸਿੱਧੂ ਸਾਹਿਬ ਕੋਈ 38 ਸਾਲ ਦੇ ਸੀ। ਹੁਣ ਅੱਗੋਂ ਚੱਲਦੇ ਹਾਂ, ਕੈਪਟਨ ਸਾਹਿਬ ਨੇ ਟੋਟਲ 6 ਇਲੈਕਸ਼ਨਾਂ ਜਿੱਤੀਆਂ, ਸਿੱਧੂ ਨੇ 5 ਜਿੱਤੀਆਂ। ਸਿੱਧੂ ਨੇ ਹਾਰੀ ਕੋਈ ਨਹੀਂ, ਕਪਤਾਨ ਸਾਹਿਬ 2 ਵਾਰੀ ਹਾਰੇ ਹੈ। ਇੱਕ ਵਾਰੀ ਉਹ ਅਕਾਲੀ ਟਿਕਟ ਤੋਂ ਜਿੱਤ ਕੇ ਮੁੜ ਕੇ ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ, ਜਿਹੜੀ ਪਾਰਟੀ ਵਾਈਪ ਹੋ ਗਈ। 84 'ਚ ਉਹਨਾਂ ਨੇ ਗੋਲਡਨ ਟੈਂਪਲ ਅਟੈਕ 'ਤੇ ਪਾਰਟੀ ਨੂੰ ਛੱਡ ਦਿੱਤਾ, ਜਿਹੜਾ ਕਿ ਮੁੜ ਕੇ ਉਹਨਾਂ ਨੂੰ 98 'ਚ ਉਹ ਫਿਰ ਆ ਗਏ। ਕਾਰਨ ਉਹਨਾਂ ਨੂੰ ਚੰਗੇ ਪਤਾ ਹੋਣਗੇ, ਪਰ ਵਿਊਰਸ ਵਾਸਤੇ ਉਹਨਾਂ ਨੇ ਛੱਡੀ ਇਸ ਕਰਕੇ ਸੀ ਵੀ ਗੋਲਡਨ ਟੈਂਪਲ 'ਤੇ ਅਟੈਕ ਹੋਇਆ। ਪਰ ਜਿੰਨੀ ਕੁ ਸਾਨੂੰ ਜਾਣਕਾਰੀ ਹੈ, ਕਾਂਗਰਸ ਨੇ ਕੋਈ ਗਲਤੀ ਨਹੀਂ ਸੀ ਮੰਨੀ, ਅੱਜ ਤੱਕ ਵੀ ਨਹੀਂ ਮੰਨੀ। ਹੁਣ ਆਪਾਂ ਅੱਗੇ ਚੱਲਦੇ, ਔਰ ਜਦੋਂ ਕਪਤਾਨ ਸਾਹਿਬ 4-5 ਸਾਲ ਬੜੇ ਇਨਐਕਟਿਵ ਰਹੇ ਸਿਆਸਤ, 82 ਤੋਂ ਲੈ ਕੇ ਆਪਣੇ 98 ਤੱਕ, ਅਗਰ ਉਹ 6 ਸਾਲ ਕੱਢ ਦਈਏ ਤਾਂ ਦੋਨਾਂ ਦਾ ਐਕਟਿਵ ਪੋਲੀਟੀਕਲ ਜਿਹੜਾ ਕੈਰੀਅਰ ਹੈ ਉਹ 16-17 ਸਾਲ ਹੀ ਉਹਨਾਂ ਦਾ, 16-17 ਸਾਲ ਹੀ ਉਹਨਾਂ ਦਾ। ਔਰ ਇਹ ਬੜਾ ਇੱਕ ਆ ਕੇ ਟਾਈਮ ਨੇ ਐਸਾ ਕਲੇਸ਼ ਕਰ ਦਿੱਤਾ ਜਾਂ ਕਲੈਸ਼ ਕਰ ਦਿੱਤਾ ਬਈ, ਦੋਨਾਂ ਦੀ ਉਮਰ ਆਲਮੋਸਟ ਉਦੋਂ ਹੀ ਹੈ, 17 ਸਾਲ ਦੇ ਬਾਅਦ ਦੋਨੇ ਹੁਣ ਪ੍ਰਧਾਨਗੀ ਦਾ ਦਾਅਵਾ ਕਰਦੇ ਆ ਔਰ ਮੁੜ ਕੇ ਚੀਫ ਮਿਨਿਸਟਰੀ ਦਾ ਦਾਅਵਾ ਵੀ ਕਰਦੇ ਆ। ਡਾਕਟਰ ਬਾਜਵਾ, ਡਾਕਟਰ ਬਾਜਵਾ, ਜਿਸ ਤਰ੍ਹਾਂ ਤੁਸੀਂ ਇੱਕ ਕੰਪੈਰੀਜ਼ਨ ਕਰ ਰਹੇ ਹੋ ਨਾ, ਆਮ ਗਲੈਡ ਰਾਈਟ, ਬਿਕੋਜ਼ ਤੁਸੀਂ ਪਲਸ ਰੱਖਦੇ ਹੋ ਐਨਆਰਆਈਜ਼ ਦਾ ਕੀ ਸੁਭਾਅ ਹੈ ਪੰਜਾਬ ਪੋਲੀਟਿਕਸ ਨੂੰ ਲੈ ਕੇ। ਸੋ ਆਮ ਰੀਲੀ, ਮੈਨੂੰ ਖੁਸ਼ੀ ਹੋ ਰਹੀ ਕਿ ਤੁਸੀਂ ਇਸ ਤਰ੍ਹਾਂ ਦਾ ਕੰਪੈਰੀਜ਼ਨ ਸਾਡੇ ਲਈ ਇੱਥੇ ਰੱਖਿਆ ਹੈ, ਨਵਜੋਤ ਸਿੰਘ ਸਿੱਧੂ ਦੇ ਪੋਲੀਟੀਕਲ ਕਰੀਅਰ ਅਤੇ ਵਰਸਿਸ ਕੈਪਟਨ ਸਾਹਿਬ ਦਾ ਜੋ ਪੋਲੀਟੀਕਲ ਇੰਨਾ ਲੰਬਾ ਚੌੜਾ ਕਰੀਅਰ ਰਿਹਾ ਹੈ। ਬਟ ਇੱਥੇ ਤਾਂ ਇਹ ਲੱਗਦਾ ਨਾ ਕਿ ਬਾਏ ਕੰਪੈਰੀਜ਼ਨ ਕਿ ਕੈਪਟਨ ਸਾਹਿਬ ਦੀ ਜੋ ਕੁਰਸੀ ਹੈਗੀ ਉਹਨੂੰ ਕਿਸੇ ਨਾ ਕਿਸੇ ਹੱਦ ਤੱਕ ਖਤਰਾ ਹੈ ਇਸ ਨਵੀਂ ਅਪੋਇੰਟਮੈਂਟ ਤੋਂ, ਨਵਜੋਤ ਸਿੰਘ ਸਿੱਧੂ ਤੋਂ। ਨਵਜੋਤ ਸਿੰਘ ਸਿੱਧੂ ਜੀ ਨੇ ਤਾਂ ਆਲਰੇਡੀ ਉਹਨਾਂ ਦੇ, ਮੈਂ ਕਹਾਂਗੀ ਇਨ ਨੋ ਅਨਸਰਟਨ ਟਰਮਸ, ਵਿਰੋਧ ਵਿੱਚ ਇਹੋ ਜਿਹੇ ਸਟੇਟਮੈਂਟਸ ਦਿੱਤੇ ਆ, ਐਂਡ ਕੈਪਟਨ ਨੇ ਕਿਹਾ ਮੈਨੂੰ ਪਬਲਿਕ ਅਪੋਲੋਜੀ ਚਾਹੀਦੀ ਹੈ। ਸੋ ਇਹ ਕਲੇਸ਼ ਦਾ ਤਾਂ ਹੱਲ ਨਹੀਂ ਲੱਗਦਾ ਕਿ ਇਹ ਅਪੋਇੰਟਮੈਂਟ ਦੇ ਨਾਲ ਹੋਏਗਾ। ਇਹ ਅਪੋਇੰਟਮੈਂਟ ਕੀ ਤੁਹਾਨੂੰ ਲੱਗਦਾ ਹੈ ਇੱਕ ਪ੍ਰੀਕਰਸਰ ਹੈਗੀ ਕਿ ਸ਼ਾਇਦ ਕਾਂਗਰਸ ਵੱਲੋਂ ਕੋਈ ਨਵਾਂ ਚਿਹਰਾ ਅਗਲੇ ਸਾਲ ਦੇ ਇਲੈਕਸ਼ਨ ਵਿੱਚ ਸਾਨੂੰ ਵੇਖਣ ਨੂੰ ਮਿਲੇ? ਹਾਂਜੀ, ਜੇ ਹਿਸਟਰੀ ਦੇਖੀ ਜਾਏ ਤਾਂ ਮੋਸਟਲੀ ਜਿਹੜੇ ਪਾਰਟੀ ਦੇ ਪ੍ਰੈਜ਼ੀਡੈਂਟ ਹੁੰਦੇ ਆ ਸਟੇਟਸ ਦੇ, ਉਹ ਦੁਬਾਰਾ ਸੁਪਰਸੀਡ ਕਰਦੇ ਹੀ ਕਰਦੇ ਆ। ਕਪਤਾਨ ਸਾਹਿਬ ਨੇ ਵੀ ਇੱਕ ਦੋ ਵਾਰੀ ਕੀਤਾ, ਔਰ ਮੈਨੂੰ ਤਾਂ ਇਹ ਲੱਗਦਾ ਕਿ ਸਿੱਧੂ ਸਾਹਿਬ ਵੀ ਅਗਲੀ ਵਾਰੀ ਇਹ ਚਿਹਰਾ ਹੋਣਗੇ ਸੀਐਮ ਦੇ, ਕਿਉਂਕਿ ਅਗਰ ਉਹਨਾਂ ਨੇ ਇੰਨੀ ਮਿਹਨਤ ਕੀਤੀ ਇਹਦੇ 'ਤੇ ਜੀ। ਹਾਂਜੀ, ਸੋ ਇਸ ਕਰਕੇ ਆਪਣੇ ਮੈਨੂੰ ਲੱਗਦਾ ਅਗਲੀ ਵਾਰੀ ਉਹ ਹੋਣਗੇ। ਔਰ ਕਪਤਾਨ ਸਾਹਿਬ ਵੀ ਠੀਕ ਹੈ, ਉਹਨਾਂ ਨੇ ਬੜੀ ਅੱਛੀ ਸੇਵਾ ਕੀਤੀ ਹੈ, ਬੜੇ ਕਈ ਅੱਛੇ ਕੰਮ ਕੀਤੇ। ਪਰ ਇੱਕ ਚੀਜ਼ ਹੁੰਦੀ ਹੈ ਜੀ, ਹਰ ਇੱਕ ਚੀਜ਼ ਦਾ ਇੱਕ ਟਾਈਮ ਆਉਂਦਾ। ਦੇਖੋ ਇੱਕ ਪਾਸੇ ਜਦੋਂ ਕਪਤਾਨ ਸਾਹਿਬ ਆਏ ਸੀ ਉਦੋਂ ਇਹਨਾਂ ਦੀ ਉਮਰ ਵੀ 58-59 ਸਾਲ ਹੀ ਸੀ 2002 'ਚ ਜਦੋਂ ਇਹ ਚੀਫ ਮਿਨਿਸਟਰ ਬਣੇ ਸੀ। ਔਰ ਸਿੱਧੂ ਸਾਹਿਬ ਵੀ ਹੁਣ ਆਪਣੇ 59 ਸਾਲ ਦੇ ਹੈ, ਉਹਨਾਂ ਨੂੰ ਵੀ ਚੰਗੀ ਵਾਕਫੀ ਹੈ, ਸਿਆਸਤ ਨੂੰ ਸਮਝਦੇ ਹੈ, ਐਡਮਿਨਿਸਟ੍ਰੇਸ਼ਨ ਕਰਦੇ ਹੈ। ਔਰ ਸਭ ਤੋਂ ਅੱਛੀ ਚੀਜ਼ ਇਹ ਹੈ ਕਿ ਉਹ ਥੋੜ੍ਹੇ ਜ਼ੁਰਤ ਵਾਲੇ ਲੀਡਰ ਹੈ, ਯੰਗ ਹੈ, ਯੰਗ ਲੋਕ ਉਹਨਾਂ ਦੇ ਨਾਲ ਬਹੁਤ ਹੈ, ਯੰਗ ਦੀ ਪਰਸੈਂਟੇਜ ਵੋਟਰ ਜ਼ਿਆਦਾ ਹੈ, ਔਰ ਉਹਨਾਂ 'ਤੇ ਕੋਈ ਇਹੋ ਜਿਹਾ ਧੱਬਾ ਨਹੀਂ ਹੈ, ਖਾਸ ਕਰਕੇ ਜਿਹੜਾ ਕਰਪਸ਼ਨ ਦਾ। ਮੈਂ ਤਾਂ ਇੱਕ ਸਟੈਪ ਹੋਰ ਵੀ ਅੱਗੇ ਲੈਂਦਾ ਵੀ ਜਿਵੇਂ ਕੇਜਰੀਵਾਲ ਆਪਨੇ ਐਂਟੀ ਕਰਪਸ਼ਨ ਗੱਲ ਕੀਤੀ ਅਤੇ ਐਟਲੀਸਟ ਕਈਆਂ ਪਾਰਟੀਆਂ ਦੇ ਜਿਹੜੇ ਪ੍ਰੈਜ਼ੀਡੈਂਟ ਆਏ ਉਹ ਚੰਗੇ ਆਏ। ਹੁਣ ਦੇਖੋ ਪੰਜਾਬ 'ਚ ਆਪ ਹੋ ਗਈ, ਕਿੰਨੀ ਉਹਨੇ ਕਰਪਸ਼ਨ ਕੀਤੀ ਹੈ, ਪਬਲਿਕ
ਮਨੀ ਦੀ ਕੋਈ ਕਰਪਸ਼ਨ ਨਹੀਂ ਹੈ ਕਿਉਂਕਿ ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਮਿਲੀ ਨਹੀਂ। ਸਿੱਧੂ ਸਾਹਿਬ ਵੀ ਨਵੇਂ ਆ ਗਏ ਔਰ ਹੋ ਸਕਦਾ ਵੀ ਜਿਹੜੇ ਅਕਾਲੀ ਵੀ ਹੈ ਉਹਨਾਂ ਨੇ ਵੀ ਕੋਈ ਇਵੇਂ ਇਹਨਾਂ ਨੂੰ ਸਿੱਧੂ ਸਾਹਿਬ ਨੂੰ ਦੱਸਣਾ ਵੀ ਇਹ ਤਜਰਬੇਕਾਰ ਨਹੀਂ ਹੈ, ਇਹਨਾਂ ਨੇ ਕੀਤਾ ਕੁਛ ਨਹੀਂ। ਮੈਂ ਤਾਂ ਚਾਹੂੰਗਾ ਵੀ ਉਹ ਵੀ ਇੱਕ ਆਪਣਾ ਪ੍ਰਧਾਨ ਇੱਕ ਬੜਾ ਇਮਾਨਦਾਰ ਆਦਮੀ ਬਣਾ ਕੇ ਔਰ ਉਹ ਵੀ ਆਪਣੇ ਇਲੈਕਸ਼ਨ ਜਾਣ, ਜਿਹੜੀ ਚੰਗੀ ਪਾਰਟੀ ਹੋਏਗੀ ਉਹ ਜਿੱਤ ਜਾਏਗੀ। ਪਰ ਇਸ ਕਰਕੇ ਨਹੀਂ ਸਾਨੂੰ ਕਰ ਦੇਣਾ ਚਾਹੀਦਾ ਵੀ 55 ਈਅਰਸ ਓਲਡ 60 ਯੰਗ, ਦੇ ਆਰ ਨਾਟ ਯੰਗ। ਅਮੈਰੀਕਾ ਦੀ ਹਿਸਟਰੀ ਹੈ 44-45 ਸਾਲ ਦਾ ਐਵਰੇਜ ਬੰਦਾ ਇੱਥੇ ਪ੍ਰੈਜ਼ੀਡੈਂਟ ਬਣ ਜਾਂਦਾ ਐਂਡ ਦੈਨ ਦੇ ਡਿਲੀਵਰ ਗੁੱਡ। ਸੋ ਯੰਗ ਮੈਨ ਆਈ ਐਮ, ਮੈਂ ਬੇਸ਼ੱਕ 70-78 ਸਾਲ ਦਾ ਮੈਂ ਖੁਦ ਹਾਂ ਪਰ ਆਈ ਵਿਲ ਗੋ ਫਾਰ ਏ ਯੰਗ ਮੈਨ ਕਿਉਂਕਿ ਉਹਨਾਂ ਨੂੰ ਇੱਕ ਨਵੇਂ ਤਰੀਕੇ ਨਾਲ ਉਹਨਾਂ ਦੇ ਨਵੇਂ ਕੰਟੈਕਟ ਹੁੰਦੇ ਆ ਐਂਡ ਦੇ ਕੈਨ ਬ੍ਰਿੰਗ ਏ ਨਿਊ ਲਹਿਰ। ਪੰਜਾਬ ਦੇ ਬੜੇ ਮੁੱਦੇ ਇੰਪੋਰਟੈਂਟ ਹੈ ਜਿਹੜੇ ਅਸੀਂ ਕਰਨ ਵਾਲੇ ਹਾਂ ਔਰ ਅਗਰ ਸਿੱਧੂ ਸਾਹਿਬ ਨਹੀਂ ਕਰਨਗੇ ਹਾਰ ਜਾਣਗੇ ਅਗਲੀ ਵਾਰੀ। ਔਰ ਸਾਡੇ ਕੋਲ ਵੋਟ ਹੈ, ਵੋਟਰਾਂ ਨੂੰ ਬਹੁਤ ਕੇਅਰਫੁਲ ਹੋ ਕੇ ਸੋਚ ਕੇ ਪੜ੍ਹ ਲਿਖ ਕੇ ਵੋਟ ਪਾਉਣਾ ਚਾਹੀਦਾ। ਵੋਟ ਦਾ ਅਧਿਕਾਰ ਦੁਬਾਰਾ ਨਹੀਂ ਮਿਲਦਾ, 5 ਸਾਲਾਂ ਚ ਇੱਕ ਵਾਰੀ ਆਉਂਦੀ ਹੈ ਜੀ। ਸੋ ਮੇਰਾ ਤਾਂ ਵਿਚਾਰ ਹੈ ਜੀ ਕਿ ਇਹ ਅੱਛਾ ਡਿਸੀਜਨ ਹੈ, ਅਮਰਿੰਦਰ ਸਿੰਘ ਰਾਣਾ ਵੀ ਉਹ ਬੱਚੇ ਨੂੰ ਸ਼ਾਬਾਸ਼ ਦੇਣੀ ਚਾਹੀਦੀ ਜੀ ਜੀ। ਮੈਂ ਇਹੀ ਇਸ ਪਾਸੇ ਕਨਵਰਸੇਸ਼ਨ ਨੂੰ ਲੈ ਕੇ ਜਾਣਾ ਚਾਹੁੰਦੀ ਸੀ ਬਿਕੋਜ਼ ਇੱਕ ਵਾਰੀ ਫਿਰ ਕੈਪਟਨ ਦੀ ਜੋ ਇੰਨੀ ਲੰਬੀ ਲਹਿਰ ਰਹੀ ਹੈ ਉਹਨਾਂ ਨੇ ਚੁੱਪਚਾਪ ਤਾਂ ਇਹ ਕੁਰਸੀ ਯੂ ਨੋ ਕਿਸੇ ਨੂੰ ਨਹੀਂ ਦੇਣੀ। ਤੁਹਾਨੂੰ ਲੱਗਦਾ ਹੈ ਕਿ ਉਹ ਯੂ ਨੋ ਨਵਜੋਤ ਸਿੰਘ ਸਿੱਧੂ ਨੂੰ ਐਕਸੈਪਟ ਕਰ ਲੈਣਗੇ? ਜੋ ਕਰਨਾ ਚਾਹੀਦਾ ਉਹ ਤਾਂ ਵੱਖਰੀ ਗੱਲ ਹੈ ਬਟ ਉਹ ਕਰਨਗੇ ਕੀ? ਮੇਰਾ ਮੈਨੂੰ ਇਹ ਲੱਗਦਾ ਦੇਖੋ ਉਹਨਾਂ ਕੋਲ ਹੁਣ ਕੋਈ ਚੋਇਸ ਨਹੀਂ ਹੈ। ਅਗਰ ਉਹ ਕਾਂਗਰਸ ਨੂੰ ਤੋੜਦੇ ਆ ਫਿਰ ਕਾਂਗਰਸ ਦਾ ਨੁਕਸਾਨ ਹੈ, ਫਿਰ ਉਹ ਕਾਂਗਰਸ ਦੇ ਮਤਲਬ ਵਫ਼ਾਦਾਰ ਨਹੀਂ ਹੈ ਜਿਹੜੀ ਪਾਰਟੀ ਨੇ ਇੰਨੀ ਦੇਰ ਰਹੇ। ਸੋ ਇਹ ਇੱਕ ਬੜੀ ਸਿਚੁਏਸ਼ਨ ਹੈ ਉਹਨਾਂ ਨੂੰ। ਦੇਖੋ ਹਾਲੇ ਬੜੀ ਲਾਈਫ ਹੈ ਉਹਨਾਂ ਦੀ, ਉਹ ਸੈਂਟਰ ਦਾ ਰੋਲ ਲੈ ਸਕਦੇ ਹੈ। ਚਲੋ ਗਵਰਨਰ ਤਾਂ ਇੱਕ ਜਿਹੜੀ ਹੈ ਉਹ ਬੜੀ ਇਨਐਕਟਿਵ ਜੀ ਪੋਸਟ ਹੈ ਪਰ ਉਹ ਆਪਣੀ ਆਲ ਇੰਡੀਆ ਕਾਂਗਰਸ ਕਮੇਟੀ 'ਚ ਜਾ ਕੇ ਉਹ ਜਿਹੜੀਆਂ ਇਹਨਾਂ ਦੀਆਂ 44 ਸੀਟਾਂ ਉਹਨਾਂ ਨੂੰ ਵਧਾ ਕੇ 150-200 ਕਰਨ। ਅਗਰ ਉਹ ਸੈਂਟਰ 'ਚ ਜਾਣਗੇ ਉਹ ਸਾਡੇ ਐਗਰੀਕਲਚਰ ਮਿਨਿਸਟਰ ਬਣਨ, ਉਹਨਾਂ ਦਾ ਪੁਰਾਣਾ ਤਜਰਬਾ ਵੀ ਹੈਗਾ ਸਾਡੇ ਖੇਤੀਬਾੜੀ ਜਿਹੜੀ ਸਾਡੀ ਇਸ਼ੂ ਫਸਿਆ ਪਿਆ ਉਹਨੂੰ ਠੀਕ ਕਰਾਉਣ। ਸੋ ਇਸ ਕਰਕੇ ਯੰਗ ਮੈਨ ਦੇਖੋ ਸਟੇਟ ਦੇ ਵਿੱਚ ਸਿੱਧੀ ਗੱਲ ਹੈ, ਅਗਰ ਉਹਨਾਂ ਨੂੰ ਸਭ ਪਤਾ ਹੈ ਅਗਰ ਅਮਰਿੰਦਰ ਸਿੰਘ ਦੇ ਪਿੱਛੇ ਬਹੁਤ ਲੋਕ ਹੁੰਦੇ ਬਹੁਤ ਜ਼ਿਆਦਾ ਹੁੰਦੇ ਤਾਂ ਹਾਈ ਕਮਾਂਡ ਨੇ ਗਲਤੀ ਨਹੀਂ ਸੀ ਇਹ ਕਰਨੀ, ਉਹਨਾਂ ਨੇ ਐਕਸ਼ਨ ਲਿਆ। ਆਫਟਰ ਆਲ ਉਹਨਾਂ ਦੀ ਵੀ ਇਨਫੋਰਮੇਸ਼ਨ ਹੁੰਦੀ ਹੈ ਜੀ ਜੀ ਬਿਲਕੁਲ। ਵੈਰੀ ਵੈਰੀ ਗੁੱਡ ਪੁਆਇੰਟ, ਥੈਂਕ ਯੂ ਸੋ ਮਚ ਡਾਕਟਰ ਬਾਜਵਾ ਤੁਹਾਡੀ ਇਸ ਕਾਲਿੰਗ ਐਂਡ ਇਨ ਇਸ ਕੰਪੈਰੀਜ਼ਨ। ਵੀ ਅਪਰੀਸ਼ੀਏਟ ਯੂਰ ਟਾਈਮ ਐਂਡ ਯੂਰ ਐਕਸਪਰਟੀਜ਼ ਐਜ਼ ਆਲਵੇਜ਼। ਬਟ ਯੂ ਨੋ ਵਾਂਸ ਅਗੇਨ ਅੰਗਰੇਜ਼ੀ ਦੇ ਵਿੱਚ ਕਹਾਵਤ ਹੈ ਹੀ ਵਿਲ ਨਾਟ ਗੋ ਕੁਆਇਟਲੀ ਇਨ ਟੂ ਦਾ ਨਾਈਟ, ਐਂਡ ਆਈ ਥਿੰਕ ਉਹ ਇੱਥੇ ਜ਼ਰੂਰ ਲਾਗੂ ਹੁੰਦੀ ਹੈ ਕੈਪਟਨ 'ਤੇ ਕਿ ਇਸ ਅਪੁਆਇੰਟਮੈਂਟ ਦੇ ਨਾਲ ਯੂ ਨੋ ਆਲਰੇਡੀ ਇੰਨੀ ਚੇਰ ਹੋ ਚੁੱਕੀ ਹੈ, ਉਹਨਾਂ ਦਾ ਕੋਈ ਪਬਲਿਕ ਬਿਆਨ ਨਹੀਂ ਆਇਆ ਹਾਲੇ ਤੱਕ ਨਵਜੋਤ ਸਿੰਘ ਸਿੱਧੂ ਦੀ ਸਪੋਰਟ ਦੇ ਵਿੱਚ। ਇਹ ਸਾਨੂੰ ਕੀ ਦੱਸਦਾ ਹੈ ਉਹਨਾਂ ਦੇ ਸੁਭਾਅ ਬਾਰੇ, ਉਹਨਾਂ ਦੇ ਨੈਕਸਟ ਸਟੈਪਸ ਬਾਰੇ, ਖਾਸ ਕਰਕੇ ਜਿੱਥੇ ਚੀਫ ਮਿਨਿਸਟਰ ਦੀ ਪੋਜੀਸ਼ਨ ਦੀ ਗੱਲ ਆਉਂਦੀ ਹੈ? ਇਹਦੇ 'ਤੇ ਵਿਚਾਰ ਇਸੇ ਤਰ੍ਹਾਂ ਕਰਦੇ ਰਹਾਂਗੇ, ਤੁਹਾਡੀ ਕਾਲਸ ਵੀ ਚੁੱਕਾਂਗੀ। ਪਲੀਜ਼ ਕਿਤੇ ਨਾ ਜਾਓ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਮੁੜ ਹਾਜ਼ਰ ਹੋਏ ਹਾਂ, ਗੱਲ ਹੋ ਰਹੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਕੋਈ ਇਲੈਕਟਿਡ ਅਫੀਸ਼ਲ, ਕੋਈ ਪੋਲੀਟੀਸ਼ੀਅਨ, ਕੋਈ ਕਿਸੇ ਵੀ ਪਾਰਟੀ ਦਾ ਮੈਂਬਰ ਉਸ ਪਾਰਟੀ ਦੇ ਖਿਲਾਫ਼ ਬੋਲਦਾ ਹੈ ਉਹਨਾਂ ਦੇ ਨਾਲ ਕੀ ਕੁਛ ਹੁੰਦਾ ਹੈ? ਪਿਛਲੇ ਹਫ਼ਤੇ ਤੁਸੀਂ ਅਨਿਲ ਜੋਸ਼ੀ ਜੀ ਤੋਂ ਸੁਣਿਆ ਸੀ ਕਿ ਕਿਸ ਤਰ੍ਹਾਂ ਉਹਨਾਂ ਨੇ BJP ਦੇ ਖਿਲਾਫ਼ ਬੋਲਿਆ ਪੰਜਾਬ ਦੇ ਵਿੱਚ ਅਤੇ ਉਹਨਾਂ ਨੂੰ ਪਾਰਟੀ ਤੋਂ ਧੱਕਾ ਦੇ ਦਿੱਤਾ। ਬਟ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਿਸ ਤਰ੍ਹਾਂ ਕ੍ਰਿਟੀਕਲ ਰਹੇ ਸਨ, ਉਹਨਾਂ ਨੂੰ ਹੁਣ ਪ੍ਰਧਾਨਗਿਰੀ ਦਿੱਤੀ ਗਈ ਹੈ, ਇਹਦਾ ਕੀ ਇੰਪੈਕਟ ਹੋਏਗਾ ਨਾ ਕਿ ਸਿਰਫ ਆਉਣ ਵਾਲੇ ਇਲੈਕਸ਼ਨਸ 'ਤੇ ਬਟ ਓਵਰਆਲ ਪੰਜਾਬ ਦੇ ਵਿੱਚ? ਕਾਂਗਰਸ ਪਾਰਟੀ ਵੱਲੋਂ, ਕੈਪਟਨ ਵੱਲੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਗਏ ਹੈ ਬਟ ਉਹਨਾਂ 'ਤੇ ਕਿੰਨੀ ਤੁਸੀਂ ਕਹਿ ਲਓ ਐਗਜ਼ੀਕਿਊਸ਼ਨ, ਕਿੰਨਾ ਐਕਸ਼ਨ ਹੋਇਆ ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਹੁਣ ਇਸ ਨਵੀਂ ਅਪੁਆਇੰਟਮੈਂਟ ਦੇ ਨਾਲ ਕੀ ਇਹ ਚੀਜ਼ ਦੇ ਵਿੱਚ ਕੋਈ ਚੇਂਜ ਆ ਸਕਦਾ ਹੈ? ਇਹਦੇ ਬਾਰੇ ਤੁਹਾਡੇ ਕੀ ਖਿਆਲ ਹਨ? ਕਾਲਰ ਸਾਡੇ ਨਾਲ ਜੁੜ ਚੁੱਕੇ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ ਸ਼ਮਿਤਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਸੀਂ ਬਹੁਤ ਬਿਹਤਰੀਨ ਪ੍ਰੋਗਰਾਮ ਲੈ ਕੇ ਆਉਂਦੇ ਜੀ। ਪਿੱਛੇ ਤੁਸੀਂ ਗਦਰੀ ਬਾਬੇ ਦਾ ਸ਼ੋਅ ਕੀਤਾ ਸੀ, ਉਸ ਤੋਂ ਪਹਿਲਾਂ ਬਟਾਲਵੀ 'ਤੇ ਸ਼ੋਅ ਕੀਤਾ ਸੀ, ਇਸ ਤੋਂ ਇਲਾਵਾ ਤੁਹਾਡੀ ਅਮੈਰੀਕਨ ਪੋਲੀਟਿਕਸ ਦੇ ਬਾਰੇ ਜਾਂ ਇੰਡੀਆ ਦੀ ਪੋਲੀਟਿਕਸ ਦੇ ਬਾਰੇ ਜਾਂ ਕਿਸਾਨ ਅੰਦੋਲਨ ਦੇ ਬਾਰੇ ਇੰਨੇ ਬਿਹਤਰੀਨ ਪ੍ਰੋਗਰਾਮ ਲੈ ਕੇ ਆਉਂਦੇ। ਸਭ ਤੋਂ ਪਹਿਲਾਂ ਉਹਨਾਂ ਦੀ ਮੁਬਾਰਕਾਂ ਦੇਣਾ ਜੀ, ਬਹੁਤ ਅੱਛਾ ਤੁਸੀਂ ਪ੍ਰੋਗਰਾਮ ਲੈ ਕੇ ਆਉਂਦੇ ਹੋ। ਔਰ ਅੱਜ ਦੀ ਗੱਲ ਜੀ ਕਹਿ ਰਹੇ ਜੀ ਕਿ ਜਿਸ ਤਰ੍ਹਾਂ ਇਹਨਾਂ ਨੇ
ਔਰ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਇਲੈਕਸ਼ਨ ਹੋਈ ਸੀ ਪਹਿਲਾਂ ਪਿਛਲੇ 5 ਸਾਲ ਜਾਂ 4.5 ਸਾਲ ਪਹਿਲਾਂ ਦੀ ਗੱਲ, ਉਸ ਲਈ ਇਹਨੇ ਅਨਾਊਂਸ ਕੀਤਾ ਸੀ ਕਿ ਮੈਂ ਮੇਰੀ ਲਾਸਟ ਇਲੈਕਸ਼ਨ ਹੈਗੀ ਹੈ, ਇਸ ਤੋਂ ਬਾਅਦ ਮੈਂ ਨਹੀਂ ਖੜਾ ਹੋਵਾਂਗਾ। ਇਹਨੇ ਆਲਰੇਡੀ ਅਨਾਊਂਸ ਕੀਤਾ ਸੀ ਅਤੇ ਹੁਣ ਇਹ ਵੀ ਪ੍ਰੈਸਟੀਜ ਇਸ਼ੂ ਬਣਾ ਕੇ ਉਸ ਚੀਜ਼ ਨੂੰ ਗੱਲ ਨੂੰ ਕਰ ਰਹੇ ਹੈ। ਸਿੱਧੂ ਸਾਹਿਬ ਨੂੰ ਚਾਂਸ ਦੇਣਾ ਚਾਹੀਦਾ ਹੈ। ਸਿੱਧੂ ਸਾਹਿਬ ਯੰਗ ਹੈਗੇ ਹੈ, ਬੜਾ ਕੁਛ ਕਰਨਗੇ ਪੰਜਾਬ ਦੇ ਬਾਰੇ। ਜਿਸ ਤਰ੍ਹਾਂ ਤੁਸੀਂ ਦਿੱਲੀ 'ਚ ਉਹਨੇ ਕੇਜਰੀਵਾਲ ਨੇ ਕੀਤਾ ਸੀ, ਉਸ ਤੋਂ 1000 ਟਾਈਮ ਬੈਟਰ ਇਹ ਪੰਜਾਬ ਦਾ ਸਵਾਰਨਗੇ। ਔਰ ਬਾਕੀ ਇਹ ਇਸ ਚਾਰ ਸਾਲ ਪੰਜ ਸਾਲ ਦੇ ਵਾਸਤੇ ਨਹੀਂ, ਅਗਲੇ ਵਾਰੀ ਵੀ ਇਹਨਾਂ ਦੇ ਚਾਂਸ ਬਹੁਤ ਹੋਣਗੇ। ਇਹਨਾਂ ਨੂੰ ਜਿਸ ਤਰ੍ਹਾਂ ਹੁਣ ਇਹਨਾਂ ਨੇ ਕਰਤਾਰਪੁਰ ਦਾ ਲਾਂਘਾ ਖੋਲਿਆ, ਹੋਰ ਕਈ ਗੱਲਾਂ ਪਾਕਿਸਤਾਨ ਦੇ ਨਾਲ ਜਿਹੜਾ ਵਪਾਰ ਉਹ ਸ਼ੁਰੂ ਕਰਨਗੇ, ਬਹੁਤ ਕੰਮ ਕਰਨਗੇ ਪੰਜਾਬ ਦੇ ਵਾਸਤੇ, ਇੱਕ ਪੰਜਾਬ ਨੂੰ ਨਵਾਂ ਪੰਜਾਬ ਖੜਾ ਕਰ ਦੇਣਗੇ। ਗਰੰਟੀ ਹੈ ਜੀ, ਇਹਨਾਂ ਨੂੰ ਚਾਂਸ ਦੇਣਾ ਚਾਹੀਦਾ ਸਿੱਧੂ ਸਾਹਿਬ ਨੂੰ। ਜੀ ਜੀ ਜੀ, ਥੈਂਕ ਯੂ ਸੋ ਮਚ। ਆਈ ਮੀਨ ਯੂ ਨੋ, ਇਹ ਜੋ ਤੁਹਾਡਾ ਵਿਚਾਰ ਹੈਗਾ, ਅਗਰ ਤੁਸੀਂ ਇੱਥੇ ਰਹਿ ਕੇ ਵਿਚਾਰ ਰੱਖ ਸਕਦੇ ਹੋ, ਆਫਕੋਰਸ ਸਾਨੂੰ ਇਹ ਸੋਚਣਾ ਚਾਹੀਦਾ ਕਿ ਪੰਜਾਬ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਨੌਜਵਾਨ ਜਿਨ੍ਹਾਂ ਨੂੰ ਬੇਰੁਜ਼ਗਾਰੀ ਦੇ ਨਾਲ ਝੇਲਣਾ ਪੈ ਰਿਹਾ, ਜਿਨ੍ਹਾਂ ਨੂੰ ਕੋਵਿਡ ਦੇ ਨਾਲ ਝੇਲਣਾ ਪੈ ਰਿਹਾ, ਜਿਨ੍ਹਾਂ ਨੂੰ ਕਰਪਸ਼ਨ ਉੱਥੇ ਦੇ ਵੱਖ ਵੱਖ ਫਾਰਮਿੰਗ ਰਿਲੇਟਡ ਮਸਲਿਆਂ ਨਾਲ ਝੇਲਣਾ ਪੈ ਰਿਹਾ, ਉਹਨਾਂ ਦਾ ਕੀ ਖਿਆਲ ਹੈ ਨਵਜੋਤ ਸਿੰਘ ਸਿੱਧੂ ਜੀ ਦਾ? ਸ਼ਾਇਦ ਉਹਨਾਂ ਦੀ ਵੀ ਇਹੀ ਸੋਚ ਹੈ ਕਿ ਕੋਈ ਥੋੜ੍ਹਾ ਜਿਹਾ ਹੋਰ ਨੌਜਵਾਨ, ਨਵਜੋਤ ਸਿੰਘ ਸਿੱਧੂ ਕੋਈ ਇੰਨੇ ਜਵਾਨ ਨਹੀਂ ਹੈਗੇ, ਬਟ ਕੰਪੈਰੇਟਿਵਲੀ ਕੋਈ ਨੌਜਵਾਨ ਆਏ ਸਾਨੂੰ ਰਿਪ੍ਰਜੈਂਟ ਕਰੇ। ਸੋ ਆਈ ਐਮ ਗਲੈਡ ਟੂ ਹੀਅਰ ਦੈਟ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਰਾਜਕੁਮਾਰ। ਸਵਾਗਤ ਹੈ ਤੁਹਾਡਾ ਰਾਜਕੁਮਾਰ ਜੀ, ਆਲਵੇਸ ਗੁੱਡ ਟੂ ਹੈਵ ਯੂ। ਦੱਸੋ ਤੁਹਾਡੇ ਕੀ ਵਿਚਾਰ ਹਨ ਇਸ ਮੁੱਦੇ ਤੇ? ਮੈਨੂੰ ਖੁਸ਼ੀ ਹੈ ਜੀ ਇਸ ਗੱਲ ਦੀ ਕਿ ਸਿੱਧੂ ਪ੍ਰੈਜ਼ੀਡੈਂਟ ਬਣ ਗਿਆ। ਪਹਿਲਾਂ ਸਾਡੇ ਅਮਰਿੰਦਰ ਸਿੰਘ ਸੀ, ਉਹ ਨੇੜੇ ਸੀ, ਇੰਨੇ ਜ਼ਿਆਦਾ ਨੇੜੇ ਨੇ, ਅਤੇ ਸਾਡੇ ਅੰਮ੍ਰਿਤਸਰ ਤੋਂ ਆ ਅਤੇ ਉਹ ਪਟਿਆਲੇ ਤੋਂ ਹੈਗੇ ਆ, ਅਤੇ ਕੋਈ ਸਾਨੂੰ ਫਰਕ ਨਹੀਂ। ਪਰ ਮੇਰਾ ਪਰਿਵਾਰ ਪੂਰਾ ਜੁੜਿਆ ਹੋਇਆ ਕਾਂਗਰਸ ਨਾਲ ਜੀ। ਜੀ ਜੀ, ਮੇਰਾ ਪਰਿਵਾਰ ਬਹੁਤ ਵੱਡਾ ਹੈ, ਵੱਡਾ ਪਰਿਵਾਰ ਹੈ ਜੀ। ਮਲੋਟ, ਮੰਡੀ, ਗੋਬਿੰਦਗੜ੍ਹ ਅਤੇ ਸਾਰੇ ਪਟਿਆਲਾ ਅਤੇ ਸ਼ਾਹਕੋਟ ਏਰੀਆ ਸਾਡਾ ਜੀ। ਜੀ, ਨਵਜੋਤ ਸਿੰਘ ਸਿੱਧੂ ਨੂੰ ਇੱਕ ਨਵੇਂ, ਤੁਸੀਂ ਕਹਿ ਲਓ ਯੂ ਨੋ, ਪੋਸੀਬਲ ਸੀਐਮ ਚਿਹਰੇ ਦੀ ਤਰ੍ਹਾਂ? ਕੈਪਟਨ ਸਾਹਿਬ ਦਾ ਪਿਛਲੀ ਵਾਰੀ ਇਹ ਬਿਆਨ ਸੀਗਾ ਕਿ ਮੈਂ ਨਹੀਂ ਫਿਰ ਲੜਾਂਗਾ, ਬਟ ਯੂ ਨੋ, ਵਾਂਸ ਅਗੇਨ ਅੰਗਰੇਜ਼ੀ ਦੀ ਕਹਾਵਤ ਹੈ, ਆਮ ਸੋਰੀ, ਮੈਨੂੰ ਅੰਗਰੇਜ਼ੀ ਦੀ ਕਹਾਵਤਾਂ ਜ਼ਿਆਦਾ ਆਉਂਦੀਆਂ, ਐਬਸੋਲੂਟ ਪਾਵਰ ਕਰਪਟਸ ਐਬਸੋਲੂਟਲੀ। ਇੱਕ ਵਾਰੀ ਕਿਸੇ ਨੂੰ ਤੁਸੀਂ ਪਾਵਰ ਦੇ ਦਿਓ, ਫਿਰ ਉਹ ਪਾਵਰ ਲੈਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਸ਼ਮਸ਼ੇਰ ਰੰਧਾਵਾ ਬੋਲਦਾ ਜੀ, ਮਲਵਾਕੀ ਤੋਂ। ਸਤਿ ਸ਼੍ਰੀ ਅਕਾਲ ਰੰਧਾਵਾ ਜੀ, ਸੋ ਗੁੱਡ ਟੂ ਹੈਵ ਯੂ। ਦੱਸੋ ਜੀ, ਮੈਂ ਸਿਰਫ 2 ਸੈਕਿੰਡ, ਅੱਧਾ 30 ਸੈਕਿੰਡ ਲਾਉਂਗਾ ਜੀ। ਪਲੀਜ਼ ਪਲੀਜ਼। ਨਵਜੋਤ ਸਿੰਘ ਸਿੱਧੂ ਨੇ ਆਪਣੀ ਹਿੰਮਤ ਨਾਲ ਦਰਵਾਜ਼ਾ ਖੋਲ੍ਹਿਆ, ਆਪਣੀ ਕਿਸਮਤ ਦਾ ਬਿਕੇਮ ਪ੍ਰੈਜ਼ੀਡੈਂਟ। ਸੈਕਿੰਡ ਸਟੈਪ ਵਿਲ ਬੀ ਹੀ ਵਿਲ ਬਿਕਮ ਦ ਸੀਐਮ ਆਫ ਪੰਜਾਬ, ਚੀਫ ਮਿਨਿਸਟਰ, ਔਰ ਉਸ ਤੋਂ ਅੱਗੇ ਆਉਣ ਵਾਲੇ ਟਾਈਮ 'ਚ ਹੀ ਵਿਲ ਬਿਕਮ ਦ ਪ੍ਰਾਈਮ ਮਿਨਿਸਟਰ ਆਫ ਇੰਡੀਆ। ਵਾਓ, ਥੈਂਕ ਯੂ। ਵਾਓ ਰੰਧਾਵਾ ਜੀ, ਦੈਟਸ ਜਿੱਦਾਂ ਕਹਿੰਦੇ ਨਾ, ਤੁਸੀਂ ਬਹੁਤ ਯੂ ਨੋ, ਦੈਟਸ ਅ ਬਿਗ ਬਿਗ ਵੱਡਾ ਐਲਾਨ ਤੁਸੀਂ ਇੱਥੇ ਕੀਤਾ ਹੈ। ਬੀ ਇੰਟਰਸਟਿੰਗ ਟੂ ਸੀ ਕਿ ਉਹਨਾਂ ਦਾ ਕਰੀਅਰ ਪਾਥ ਅੱਗੇ ਉਹਨਾਂ ਨੂੰ ਲੈ ਕੇ ਜਾਏ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਸੁਮਿਤਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਦੱਸੋ ਤੁਹਾਡੇ ਕੀ ਵਿਚਾਰ ਹਨ? ਹਾਂਜੀ, ਜਦੋਂ ਦਾ ਆਪਾਂ ਕਦੋਂ ਦਾ ਹੀ ਸੁਣਦੇ ਸੀਗੇ, ਚੱਲ ਰਹੀਆਂ ਸੀਗੀਆਂ ਗੱਲਾਂ ਬਾਤਾਂ, ਪਰ ਜੋ ਫੈਸਲਾ ਹੋਇਆ ਬਹੁਤ ਵਧੀਆ ਹੋਇਆ ਏ ਜੀ। ਤੇ ਕੈਪਟਨ ਦੇ ਬਾਰੇ ਆ, ਉਹਦੇ ਬਾਰੇ ਮੈਂ ਨਹੀਂ ਸੋਚਦੀ ਕੋਈ ਨੀ। ਉਹ ਜਿਵੇਂ ਕਹਿੰਦੇ ਹੈ ਕਿ ਵੱਡੇ ਆ, ਉਹਨਾਂ ਦੇ ਪਿਓ ਸਮਾਨ ਆ, ਜੇ ਮਾੜੀ ਜੀ ਉਹ ਰੜਕ ਵੀ ਰੱਖਦੇ ਆ, ਕੋਈ ਗੱਲ ਨਹੀਂ ਗੀ। ਕਈ ਵਾਰੀ ਟਾਈਮ ਤੇ ਆ ਕੇ ਬੰਦਾ ਆਪਣਾ ਡਿਸੀਜਨ, ਸ਼ਾਇਦ ਇਹ ਸਾਨੂੰ ਦਿਖਾਉਣ ਪਿੱਛੇ ਹੀ ਹੋਵੇ ਕੋਈ ਮਾੜਾ ਮੋਟਾ ਜਾ ਜੀ। ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਤੁਹਾਡੀ ਸਹੀ ਹੈ। ਹਾਂਜੀ, ਕਿ ਆਪਾਂ ਜੇ ਸਾਰੀਆਂ ਹੀ ਚੀਜ਼ਾਂ ਇੱਕਦਮ ਆਪਾਂ ਸਾਹਮਣੇ ਕਰ ਦਈਏ ਨਾ, ਕੁਛ ਨਾ ਕੁਛ ਸਰਪ੍ਰਾਈਜ਼ ਵੀ ਹੁੰਦਾ ਏ, ਹੈ ਜੀ।
ਖਾਸ ਕਰਕੇ ਰਾਜਨੀਤੀ ਦੇ ਵਿੱਚ। ਹਾਂਜੀ ਸਾਨੂੰ ਕਿਉਂਕਿ ਸਾਡੇ ਵਾਸਤੇ ਕੋਈ ਨਾ ਕੋਈ ਮੁੱਦਾ ਤੇ ਹੋਣਾ ਵੀ ਚਾਹੀਦਾ ਨਾ। ਜੀ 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 ਬਿਲਕੁਲ ਬਿਲਕੁਲ ਬਿਲਕੁਲ। ਤੇ ਫਿਰ ਜੇ ਉਹ ਵੀ ਹਾਂ ਕਰ ਦਿੰਦਾ ਫਿਰ ਆਪਾਂ ਗੱਲ ਕੀ ਕਰਦੇ। ਨਹੀਂ ਗੱਲ ਕਰਨ ਨੂੰ ਤਾਂ ਬਹੁਤ ਮਸਲੇ ਹਨ। ਨਹੀਂ ਨਹੀਂ ਕਿ ਹੁਣ ਹੁਣ ਕੈਪਟਨ ਦੀ ਗੱਲ ਆਪਾਂ ਕਰਦੇ ਆ ਨਾ, ਸਾਰੇ ਕਰ ਰਹੇ ਆ, ਪਰ ਮੈਨੂੰ ਇਹ ਆ ਜਿਹੜਾ ਉਹ ਜਾਖੜ ਸਾਹਿਬ ਆ ਉਹ ਕਿੰਨੇ ਖੁਸ਼ ਆ। ਅਸਲ ਕੀ ਪ੍ਰਧਾਨਗੀ ਤਾਂ ਉਹਨਾਂ ਦੀ ਗਈ ਆ ਨਾ ਜੀ, ਉਹਨਾਂ ਨੇ ਵਿਲਿੰਗਲੀ ਸਟੈਪ ਡਾਊਨ ਕੀਤਾ। ਆਈ ਮੀਨ ਇੱਕ ਮੈਂ ਪਿਕਚਰ ਤੁਹਾਨੂੰ ਦਿਖਾਣਾ ਚਾਹੁੰਦੀ ਆ, ਜੱਫੀ ਪਾ ਕੇ ਉਹ ਮਤਲਬ ਯੂ ਨੋ ਕੰਗ੍ਰੈਚੁਲੇਟ ਕਰ ਰਹੇ। ਹਾਂਜੀ ਆਪਾਂ ਨੂੰ ਮੈਂ ਤੇ ਉਹਨੂੰ ਦੇਖਿਆ ਏ, ਮੈਂ ਤੇ ਹਾਂਜੀ ਮੈਂ ਤੇ ਉਹਨਾਂ ਨੂੰ ਦੇਖਿਆ ਏ ਵੀ ਉਹ ਕਿੰਨੇ ਖੁਸ਼ ਆ, ਬਾਕੀ ਸਾਰੀ ਪਾਰਟੀ ਦੇ ਮੈਂਬਰ ਕਿੰਨੇ ਖੁਸ਼ ਆ। ਜਿੱਥੇ ਇੰਨੀ ਖੁਸ਼ੀ ਹੋਵੇ ਕੁਛ ਨਾ ਕੁਛ ਪਰਮਾਤਮਾ ਚੰਗਾ ਹੀ ਕਰੂਗਾ। ਤੇ ਆਪਾਂ ਨੂੰ ਮੈਂ ਕੈਪਟਨ ਸਾਹਿਬ ਦਾ ਮਤਲਬ ਜਿਹੜਾ ਆਦਰ ਸਤਿਕਾਰ ਆ ਉਹ ਕਰਦੇ ਆ, ਤੇ ਅਸੀਂ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਨਾਲ ਹੀ ਆ। ਪਰ ਜੇ ਕਹੀਏ ਨਾ ਮੈਂ ਕਹਾਂ ਤੇ ਹਜੇ ਤੱਕ ਅਕਾਲੀਆਂ ਦਾ ਉਹ ਚੀਜ਼ ਨਹੀਂ ਬਣਿਆ ਕਿਉਂਕਿ ਉਹ ਆਪਣੀ ਬਹੁਤ ਇਮੇਜ ਨੂੰ ਗਵਾ ਚੁੱਕੀ ਆ। ਜੀ ਬਿਲਕੁਲ ਬਿਲਕੁਲ, ਥੈਂਕ ਯੂ ਸੋ ਮਚ ਤੁਹਾਡੀ ਕਾਲ ਲਈ। ਵਾਂਸ ਅਗੇਨ ਯੂ ਨੋ ਇਹ ਜੋ ਹਾਈ ਕਮਾਂਡ ਵੱਲੋਂ ਕਦਮ ਚੁੱਕਿਆ ਗਿਆ ਨਵਜੋਤ ਸਿੰਘ ਸਿੱਧੂ ਨੂੰ ਇਸ ਪ੍ਰਧਾਨਗਿਰੀ ਇਸ ਪੋਜੀਸ਼ਨ ਦੀ ਅਪੁਆਇੰਟਮੈਂਟ ਦੇਣੀ, ਯੂ ਨੋ ਇਹਦਾ ਇੱਕ ਡਾਇਰੈਕਟ ਇੰਪੈਕਟ ਕਾਂਗਰਸ ਵਰਸਿਸ ਅਕਾਲੀ ਦੀ ਕੰਪੀਟੀਸ਼ਨ ਵਿੱਚ ਹੋਏਗਾ। ਅਕਾਲੀਆਂ ਵੱਲੋਂ ਲੋਕਾਂ ਦਾ ਕਿਸ ਤਰ੍ਹਾਂ ਦਾ ਸੁਭਾਅ ਹੈ ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ, ਬਟ ਹੁਣ ਜੇ ਕਾਂਗਰਸ ਦਾ ਇੱਕ ਫੇਵਰੇਬਲ ਸਪੋਰਟਿਡ ਚਿਹਰਾ ਅੱਗੇ ਆਉਂਦਾ ਹੈ, ਇਹਦੇ ਨਾਲ ਕਾਂਗਰਸ ਨੂੰ ਕਿਸ ਤਰ੍ਹਾਂ ਦਾ ਬੂਸਟ ਮਿਲੂਗਾ? ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਆਮ ਡਾਕਟਰ ਦਾਲੀਵਾਲ। ਸਤਿ ਸ਼੍ਰੀ ਅਕਾਲ ਡਾਕਟਰ ਦਾਲੀਵਾਲ, ਵੈਲਕਮ ਟੂ ਦ ਪ੍ਰੋਗਰਾਮ। ਤੁਹਾਡੇ ਕੀ ਵਿਚਾਰ ਹਨ ਇਸ ਮੁੱਦੇ ਤੇ? ਮੇਰੇ ਵਿਚਾਰ ਇਹ ਨਹੀਂ, ਆਈ ਥਿੰਕ ਦਿਸ ਇਜ਼ ਅ ਪੋਲੀਟੀਕਲ ਡਿਸੀਜਨ ਐਂਡ ਇਟ ਮੇ ਹੈਵ ਦ ਕਾਂਗਰਸ ਇਨ ਦ ਲੌਂਗ ਰਨ, ਬਟ ਦਿਸ ਨੀਡ ਟੂ ਯੈਟ ਬੀ ਸੀਨ। ਇਟਸ ਅ ਲੌਂਗ ਟਾਈਮ ਫੋਰ ਇਲੈਕਸ਼ਨ, ਬਟ ਇਫ ਯੂ ਥਿੰਕ ਦੇ ਕੈਨ ਡੂ ਐਨੀਥਿੰਗ ਫੋਰ ਦ ਪੰਜਾਬ, ਆਈ ਡੋਂਟ ਥਿੰਕ ਜੀ। So he may be okay, good man, but there are a lot of the people, political ambitions they have. Ji. And we have yet to see everything. Dr. Saab, I have a question for you, because you're probably one of the first people that's publicly spoken on our program tonight that seems to not be fully in support of the party, and ultimately a party that decision a high command ne strategic taur te Navjot Singh Sidhu nu eh pradhangi ditti hai, so high command tonu lagda hai ki even if it's you know once again strategy ya rajneeti ya jo bhi tusi keh lo, but do you think with this appointment Punjab da kuch behtar ho sakda hai, some betterment can come as a result of this in Punjab? I don't think so. Punjab is in such a bad situation, so much debt, so much unemployment, no health care, poverty, drugs. It's going to take years and years. It has gone so bad. So unless they get some help from center, the center never helps them at all. No one or two person can do anything. And, to tell you very frankly, everybody is ambitious in this world. Sidhu is ambitious too. Well, his main purpose is to get the CM post. This is just a stepping stone. Ji. Well, I don't think he is that Baba Nanak. I don't consider that. It's all basically politics. Ji. You know? Absolutely. That it is, sir. Thank you so much for your call, Dr. Dhaliwal. Do join us again. It is all politics, right? Definitely so. But ਫਿਰ ਵੀ ਯੂ ਨੋ ਸਵਾਲ ਇੱਥੇ ਇਹ ਉੱਠਦਾ ਹੈ ਕਿ ਪੋਲੀਟਿਕਸ ਦੇ ਵਿੱਚ ਕਦੀ ਕਵਾਰ ਫਾਇਦਾ ਵੀ ਹੋਣਾ ਤਾਂ ਚਾਹੀਦਾ ਹੈ, ਬਟ ਸ਼ਾਇਦ ਇਹਦੇ ਵਿੱਚ ਕੋਈ ਨਾ ਕੋਈ ਫਾਇਦਾ ਹੋ ਸਕਦਾ ਹੈ, ਅਸਪੈਸ਼ਲੀ ਇਫ ਯੂ ਕੰਸਿਡਰ ਜਿਸ ਤਰ੍ਹਾਂ ਡਾਕਟਰ ਧਾਲੀਵਾਲ ਨੇ ਹੁਣੇ ਕਮੈਂਟ ਕੀਤਾ, ਚੀਜ਼ਾਂ ਇੰਨੀ ਡਿਟੀਰੀਅਰੇਟ ਹੋ ਚੁੱਕੀਆਂ ਪੰਜਾਬ ਦੇ ਵਿੱਚ, ਕੋਈ ਨਾ ਕੋਈ ਤਾਂ ਉਸ ਚੀਜ਼ ਨੂੰ ਰਿਵਰਸ ਕਰ ਸਕਦਾ, ਕੋਈ ਨਾ ਕੋਈ ਤਾਂ ਉਸ ਪਹਿਲਾ ਕਦਮ ਚੁੱਕ ਸਕਦਾ ਹੈ ਉਸ ਚੀਜ਼ ਵੱਲ, ਉਸ ਗੋਲ ਵੱਲ, ਰਾਈਟ? ਸੋ ਸਮਵਨ ਹੈਜ਼ ਟੂ ਸਟਾਰਟ ਸਮਵੇਅਰ। ਯੂ ਨੋ ਇਹ ਇਨਫ ਨਹੀਂ ਹੈਗਾ ਕਿ ਆਪਾਂ ਕਹੀਏ ਹੱਥ 'ਤੇ ਹੱਥ ਧਰ ਕੇ ਕਿ ਨਹੀਂ ਇਹਦਾ ਕੁਛ ਨਹੀਂ ਬਣ ਸਕਦਾ, ਛੱਡ ਦਿਓ ਪੰਜਾਬ ਨੂੰ, ਇਹ ਤਾਂ ਆਪਾਂ ਕਰ ਨਹੀਂ ਸਕਦੇ। ਸੋ ਕੌਣ ਇਹੋ ਜਿਹਾ ਇਨਸਾਨ ਹੈ, ਭਾਵੇਂ ਉਹ ਯੂ ਨੋ 15 ਸਾਲ ਦੀ 25 ਸਾਲ ਦੀ ਜਰਨੀ ਹੈਗੀ ਪੰਜਾਬ ਨੂੰ ਸੁਧਾਰਨ ਦੀ, ਰਿਵਰਸ ਕਰਨ ਨੂੰ ਉਹ ਸਾਰਾ ਡੈਮੇਜ ਜੋ ਹੋਇਆ ਪੰਜਾਬ ਦੇ ਵਿੱਚ, ਬਟ ਉਹਦਾ ਪਹਿਲਾ ਕਦਮ ਤਾਂ ਕੋਈ ਨਾ ਕੋਈ ਚੁੱਕੂਗਾ।
ਉਹਦਾ ਸਵਾਲ ਅੱਜ ਆਪਾਂ ਉਹਦਾ ਡਿਸਕਸ਼ਨ ਅੱਜ ਕਰ ਰਹੇ ਹਾਂ। ਤੁਹਾਡੇ ਤੋਂ ਮੈਂ ਸੁਣ ਰਹੀ ਹਾਂ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਡੇ ਸਾਰਿਆਂ ਦੇ ਵਿਚਾਰ ਸੁਣ ਕੇ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਾ ਸਵਾਗਤ। ਗੱਲ ਹੋ ਰਹੀ ਹੈ ਪੰਜਾਬ ਦੇ ਫਿਊਚਰ ਦੀ, ਅਤੇ ਇਸ ਫਿਊਚਰ ਨੂੰ ਕੌਣ ਆਊਗਾ ਸੁਧਾਰਨ ਲਈ। ਕਿਸੇ ਨਾ ਕਿਸੇ ਨੂੰ ਤਾਂ ਸਟਾਰਟ ਕਰਨਾ ਪੈਣਾ ਹੈ ਕੰਮ, ਰਾਈਟ? ਸੋ ਨਵਜੋਤ ਸਿੰਘ ਸਿੱਧੂ ਦੀ ਨਵੀਂ ਅਪੁਆਇੰਟਮੈਂਟ ਸ਼ਾਇਦ ਕੀ ਇੱਕ ਸਟੈਪ ਰਾਈਟ ਡਾਇਰੈਕਸ਼ਨ ਦੇ ਵਿੱਚ ਹੈਗਾ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਮੈਂ ਗੁਰਨਾਮ ਸਿੰਘ ਔਲਖ ਰਜਨੀ ਆ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਔਲਖ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ। ਪਿੰਡ ਟਪਿਆਲਾ, ਜਿਹੜਾ ਦਲੀਪ ਸਿੰਘ ਟਪਿਆਲਾ ਸੀ ਉਹ ਮੇਰਾ ਤਾਇਆ ਜੀ ਸੀ, ਰਿਆੜ ਸਾਹਿਬ ਨਾਲ ਮੇਰੀ ਬੜੀ ਤਰ੍ਹਾਂ ਗੱਲ ਹੋਈ ਸੀ, ਤੇ ਉਹ ਆਂਦੇ ਹੁੰਦੇ ਸੀ ਮੈਂ ਟਪਿਆਲਾ ਸਾਹਿਬ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ ਜੀ। ਔਲਖ ਜੀ, ਇਸ ਨਵੀਂ ਅਪੁਆਇੰਟਮੈਂਟ ਦੇ ਨਾਲ ਤੁਹਾਨੂੰ ਲੱਗਦਾ ਹੈ ਪੰਜਾਬ ਦਾ ਕੁਝ ਸੁਧਾਰ ਹੋ ਸਕਦਾ ਹੈ ਜਾਂ ਇੱਕ ਹੋਰ ਇੱਕ ਰਾਜਨੀਤਿਕ ਚਾਲ? ਇੱਕ ਬੇੜਾ ਡੁੱਬਦਾ ਜਾਂਦਾ ਹੈ ਨਾ, ਹਾਂਜੀ, ਤੇ ਹਾਈ ਕਮਾਂਡ ਨੇ ਬੇੜਾ ਡੁੱਬਦਾ ਬਚਾਇਆ, ਇਹ ਸਿੱਧੂ ਨੂੰ ਅੱਗੇ ਲਿਆ ਕੇ। ਜੀ ਜੀ, ਵੱਡੀ ਬਹੁਤ ਗੱਲ ਕੀਤੀ ਤੁਸੀਂ। ਹਾਂ, ਇਹ ਬੇੜਾ ਜਿਹੜਾ ਬਚ ਗਿਆ, ਹਾਈ ਕਮਾਂਡ ਨੇ ਬੜਾ ਚੰਗਾ ਸੋਚਿਆ, ਸਿੱਧੂ ਦੇ ਆਉਣ ਕਰਕੇ ਜਿਹੜਾ ਨਾ ਉਹ ਦੁਨੀਆ ਬੜੀ ਖੁਸ਼ ਆ ਜੀ, ਬੱਚੇ ਖੁਸ਼ ਆ, ਬਜ਼ੁਰਗ ਖੁਸ਼ ਆ, ਹਰ ਇੱਕ ਇਨਸਾਨ ਖੁਸ਼ ਆ ਜੀ ਜੀ ਜੀ। ਹਰ ਇੱਕ ਤਾਂ ਨਹੀਂ, ਮੈਂ ਕਹਾਂਗੀ ਕੁਛ ਸਾਡੇ ਕਾਲਰਸ ਹੀ ਇੰਨੇ ਸਪੋਰਟਿਵ ਨਹੀਂ ਹੈਗੇ, ਬਟ ਇੱਥੇ ਇਹ ਗੱਲ ਬਿਲਕੁਲ ਸਾਫ਼ ਹੈ ਕਿ ਮੈਜੋਰਿਟੀ ਲੋਕ ਇਸ ਡਿਸੀਜਨ ਨਾਲ ਖੁਸ਼ ਹੈਗੇ। ਸ਼ਾਇਦ ਕਾਂਗਰਸ ਦੀ ਪਾਪੂਲੈਰਿਟੀ ਵੀ ਵੱਧ ਗਈ ਹੈ ਇਸ ਡਿਸੀਜਨ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ, ਮੈਂ ਹਰਦਿਆਲ ਸਿੰਘ ਬੋਲ ਰਿਹਾ ਜੀ, ਮੈਂ ਵਿਨੀਪੈਗ ਤੋਂ ਬੋਲ ਰਿਹਾ ਜੀ, ਮੈਨੀਟੋਬਾ ਤੋਂ, ਕੈਨੇਡਾ ਤੋਂ। ਵੰਡਰਫੁਲ, ਵੈਲਕਮ ਕੈਨੇਡਾ ਤੋਂ ਤੁਹਾਡਾ ਸਵਾਗਤ ਸਾਡੇ ਸ਼ੋਅ ਦੇ ਵਿੱਚ। ਤੁਸੀਂ ਕੀ ਕਹਿਣਾ ਚਾਹੋਗੇ ਮਨੀਪਾਲ ਜੀ? ਹਾਂਜੀ, ਮੈਂ ਤੁਹਾਡਾ ਸ਼ੋਅ ਦੇਖ ਰਿਹਾ ਸੀਗਾ ਜੀ, ਵੀ ਇਹਦੇ ਵਿੱਚ ਸਿੱਧੂ ਸਾਹਿਬ ਨੂੰ ਅੱਜ ਕਾਂਗਰਸ ਦੇ ਪ੍ਰਧਾਨ ਬਣਾਇਆ ਜੀ, ਤੇ ਪਰ ਮੈਂ ਇਸ ਚੀਜ਼ ਤੋਂ ਹਟ ਕੇ ਕੋਈ ਗੱਲ ਕਰਨੀ ਚਾਹੁੰਦਾ ਜੀ। ਦੇਖੋ ਵੀ 75 ਸਾਲ ਹੋ ਗਏ ਆਪਣੇ ਮੁਲਕ ਆਜ਼ਾਦ ਹੋਏ ਨੂੰ ਜੀ, ਬਹੁਤ ਸਾਰੇ ਅੱਛੇ ਪ੍ਰਧਾਨ ਵੀ ਆਏ, ਬਹੁਤ ਸਾਰੇ ਅੱਛੇ ਲੀਡਰ ਵੀ ਆਏ, ਬੜਾ ਕੁਛ ਆਇਆ, ਚੰਗੇ ਮਾੜੇ ਸਾਰਾ ਕੁਛ ਹੀ ਹੁੰਦਾ ਜੀ ਜਿੱਥੇ ਵੀ ਆਪਾਂ ਰਹਿੰਦੇ ਹਾਂ ਨਾ। ਪਰ ਜਿਹੜਾ ਵੀ ਬੰਦਾ ਆਉਂਦਾ, ਚਾਹੇ ਸਿੱਧੂ ਸਾਹਿਬ ਆਉਣ, ਕੈਪਟਨ ਸਾਹਿਬ ਆਉਣ, ਸੁਖਬੀਰ ਬਾਦਲ ਆਵੇ, ਉਹਨਾਂ ਨੂੰ ਕੋਈ ਸਿਸਟਮ ਲੈ ਕੇ ਆਉਣਾ ਚਾਹੀਦਾ ਵੀ ਸਿਸਟਮ ਕੀ ਹੋਊਗਾ। ਬਿਲਕੁਲ, ਹਾਂ, ਜਿਹੜਾ ਸਿਸਟਮ ਹੈ ਜੀ, ਮੈਂ ਇੱਥੋਂ ਦੇ ਸਿਸਟਮ ਦੇ ਹਿਸਾਬ ਨਾਲ ਕੈਨੇਡਾ 'ਚ ਰਹਿਣ ਕਰਕੇ ਬੜਾ ਕੁਛ ਸਿੱਖਿਆ, ਬੜਾ ਕੁਛ ਦੇਖਿਆ, ਕੁਛ ਚੰਗਾ ਹੈ, ਕੁਛ ਮਾੜਾ ਹੈ ਇੱਥੇ ਵੀ। ਜੇ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ, ਉੱਥੇ ਵੀ ਬੜਾ ਕੁਛ ਚੰਗਾ ਵੀ ਹੈ, ਬੜਾ ਕੁਛ ਮਾੜਾ ਵੀ। ਹਾਂ, ਮੈਂ ਸਿੱਧੂ ਸਾਹਿਬ ਨੂੰ, ਚਾਹੇ ਕੋਈ ਹੋਰ ਜਿਹੜਾ ਵੀ ਨੈਕਸਟ CM ਆਊਗਾ, ਉਹਨਾਂ ਨੂੰ ਨਵੀਂ ਜਨਰੇਸ਼ਨ ਦੇ ਵਿੱਚੋਂ ਆਊਗਾ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਦੇਖੋ, ਜੇ ਤੁਸੀਂ ਪ੍ਰਧਾਨ ਬਣ ਜਾਂਦੇ ਹੋ, CM ਬਣ ਜਾਂਦੇ ਹੋ, ਤੁਸੀਂ ਲੋਕਾਂ ਨੂੰ ਮਿਲ ਕੇ ਜਿਹੜੇ ਤੁਹਾਡੇ ਵਿਧਾਇਕ ਹੁੰਦੇ ਆ ਉਹਨਾਂ ਨੂੰ ਨਾਲ ਰੱਖ ਕੇ ਇਹ ਨਾ ਸਮਝੋ ਵੀ ਅਸੀਂ ਪਤਾ ਨਹੀਂ ਕਿੱਡੀ ਕੁ ਵੱਡੀ ਪਹਾੜ ਢਾਹ ਰਹੇ ਹਾਂ ਜੀ। ਜਿਹੜਾ ਤੁਹਾਡਾ ਇਸ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਹੈ, ਇੰਡੀਆ ਦੇ ਵਿੱਚ ਹੀ ਹੈ, ਵੀ ਜਿਹੜਾ ਤੁਹਾਡਾ ਸਭ ਤੋਂ ਵੱਡਾ ਮਸਲਾ ਹੈ ਉਹ ਹੈਗਾ ਤੁਸੀਂ ਕਰਪਸ਼ਨ ਨੂੰ ਕਿਵੇਂ ਕੰਟਰੋਲ ਕਰਨਾ। ਬਿਲਕੁਲ ਬਿਲਕੁਲ, ਦੇਖੋ ਜਿੱਥੇ ਪੁਲਿਸ ਹੈ, ਜਿਹੜੀ ਪੁਲਿਸ ਰੇਪ ਕਰ ਰਹੀ ਹੈ ਅੱਜ, ਕੈਪਟਨ ਸਾਹਿਬ ਨੂੰ ਨਹੀਂ ਪਤਾ ਜੀ? ਜੀ ਜੀ, ਪੁਲਿਸ ਕਿਸਾਨਾਂ ਨੂੰ ਜੋ ਕਿ ਅੰਦੋਲਨ ਦੇ ਵਿੱਚ ਹਿੱਸਾ ਲੈ ਰਿਹਾ ਪੰਜਾਬ ਦੇ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਪਾ ਰਹੀ ਹੈ। ਪੰਜਾਬ ਦੇ ਵਿੱਚ ਇਹ ਹੋ ਰਿਹਾ, ਮੈਂ ਦਿੱਲੀ ਦੀ ਵੀ ਗੱਲ ਨਹੀਂ ਕਰ ਰਹੀ। ਆਫਕੋਰਸ ਲੀਡਰਸ਼ਿਪ ਦੀ ਨੌਲੇਜ ਦੇ ਵਿੱਚ ਤਾਂ ਇਹ ਚੀਜ਼ ਹੈਗੀ। ਬਿਲਕੁਲ, ਹਾਂਜੀ, ਦੇਖੋ ਜੇ ਤੁਸੀਂ, ਮੈਂ ਪਿੰਡ ਨੂੰ ਬਿਲੋਂਗ ਕਰਦਾ ਜੀ, ਮੈਨੂੰ 20 ਸਾਲ ਹੋ ਗਏ ਕੈਨੇਡਾ ਦੇ ਵਿੱਚ ਆਇਆ, ਮੈਂ ਪੋਲੀਟੀਸ਼ੀਅਨ ਤਾਂ ਨਹੀਂ ਹਾਂ, ਪਰ ਮੈਂ ਹਰ ਰੋਜ਼ ਆਪਣੀ ਮਿਹਨਤ ਦੇ ਨਾਲ ਜੋ ਕੁਛ ਕਰ ਰਿਹਾ, ਮਿਹਨਤ ਨਾ ਕਰ ਰਿਹਾ, ਪਰ ਮੈਂ ਅਖਬਾਰ ਜ਼ਰੂਰ ਪੜ੍ਹਦਾ ਜੀ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਵੀ ਦੇਖੋ, ਪਿੰਡ ਦੇ ਵਿੱਚ ਇੱਕ ਬੰਦਾ ਦਾਰੂ ਦੀ ਭੱਠੀ ਲਾਈ ਬੈਠਾ, ਕੋਈ ਜ਼ਿਮੀਂਦਾਰ ਕਹਿ ਲਓ, ਕੋਈ ਛੋਟਾ ਮੋਟਾ ਕਿਸਾਨ ਕਹਿ ਲਓ, ਛੋਟਾ ਮੋਟਾ ਬੰਦਾ ਕਹਿ ਲਓ, ਅਤੇ ਪੁਲਿਸ ਨੂੰ ਉਹਦਾ ਪਤਾ ਹੈ ਜੀ। ਪਰ ਜੇ ਕੋਈ ਬੰਦਾ ਰੇਪ ਕਰ ਜਾਂਦਾ, ਉਹ ਵੀ ਪੁਲਿਸ ਵਾਲਾ, ਉਹ ਪੁਲਿਸ ਨੂੰ ਪਤਾ ਨਹੀਂ ਜੀ? ਬਿਲਕੁਲ ਬਿਲਕੁਲ, ਹਾਂ ਵੀ ਦੇਖੋ, ਸਾਰਿਆਂ ਤੋਂ ਪਹਿਲਾਂ ਮੈਂ
ਕਿਸੇ ਦਿਨ ਜੇ ਪਰਸਨਲ ਆਪਾਂ ਗੱਲ ਕਰਾਂਗੇ ਮੈਂ ਤੁਹਾਨੂੰ ਪਰਸਨਲ ਵੀ ਕਾਲ ਕਰ ਸਕਦਾ। ਜੇ ਇਹਨਾਂ ਨੇ ਕੰਟਰੋਲ ਕਰਨਾ ਜੀ, ਦੇਖੋ ਪੰਜਾਬ ਦੇ ਵਿੱਚ 20-25 ਜ਼ਿਲ੍ਹੇ 20-22 ਜ਼ਿਲ੍ਹੇ ਨੇ, 20-22 ਬੰਦਿਆਂ ਨੂੰ ਇਮਾਨਦਾਰ ਬਣਾ ਦੇਣ, ਇਹ 20-22 DC ਹੈ ਜਿਹੜੇ ਉਹਨਾਂ ਨੂੰ ਇਮਾਨਦਾਰ ਬਣਾ ਦੇਣ ਤੇ ਸਾਰਾ ਕੁਛ ਸਹੀ ਹੋ ਜਾਣਾ ਜੀ। ਤੇ ਇੱਕ ਜੇ DC ਨੂੰ ਕਿਹਾ ਜਾਵੇ, ਅੱਜ ਮੇਰਾ ਜ਼ਿਲ੍ਹਾ ਜੀ ਬਠਿੰਡਾ, ਜੇ ਬਠਿੰਡੇ ਦੇ DC ਨੂੰ ਇੱਕ ਗੱਲ ਕਹੀ ਜਾਵੇ, ਜੇ ਤੇਰੇ ਜ਼ਿਲ੍ਹੇ 'ਚ ਰੇਪ ਹੋ ਗਿਆ ਤਾਂ ਤੂੰ ਗਿਆ, ਜੇ ਤੇਰੇ ਜ਼ਿਲ੍ਹੇ ਦੇ ਵਿੱਚ ਕੋਈ ਕਰਪਸ਼ਨ ਹੋ ਗਈ, ਕਿਸੇ ਨੇ ਰਿਸ਼ਵਤ ਮੰਗ ਲਈ ਤਾਂ ਤੂੰ ਗਿਆ, ਤੇਰੇ ਮਗਰ ਵਾਲਾ ਮੁੰਡਾ ਜਿਹੜਾ ਉਹ DC ਲੱਗਣ ਨੂੰ ਤਿਆਰ ਰੱਖ। ਹਰਦਿਆਲ ਜੀ, ਤੁਹਾਡੀ ਇਹ ਸੁਜੈਸ਼ਨ ਬਹੁਤ ਇੰਪੋਰਟੈਂਟ ਹੈ, ਮੈਂ ਇੱਥੇ ਇੱਕ ਵਾਰੀ ਇਹਨੂੰ ਦੁਹਰਾਉਣਾ ਚਾਹੁੰਦੀ ਹਾਂ ਵਿਊਅਰਸ ਲਈ ਕਿ ਅਗਰ ਜਦੋਂ ਤੱਕ ਤੁਸੀਂ ਸਹੀ ਮੋਟੀਵੇਸ਼ਨ, ਸਹੀ ਇਨਸੈਂਟਿਵ ਨਹੀਂ ਪਾਓਗੇ, ਕਿਉਂ ਕੋਈ ਚੰਗਾ ਕੰਮ ਕਰੂਗਾ, ਖਾਸ ਕਰਕੇ ਉਸ ਸਿਸਟਮ ਦੇ ਵਿੱਚ ਜਿੱਥੇ ਮਾੜੇ ਕੰਮ ਨੂੰ ਜ਼ਿਆਦਾ ਰਿਵਾਰਡ ਮਿਲਦਾ ਹੈ, ਚੰਗੇ ਕੰਮ ਨੂੰ ਜਿੱਦਾਂ ਕਹਿੰਦੇ ਨਾ ਜੁੱਤੇ ਪੈਂਦੇ ਹੈ। ਸੋ ਜਦੋਂ ਤੱਕ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਦੇ ਕੋਲ ਕਿਸੇ ਨਾ ਕਿਸੇ ਕਿਸਮ ਦੀ ਪਾਵਰ ਹੈਗੀ ਲੋਕਲ ਲੈਵਲ 'ਤੇ, ਉਹਨਾਂ ਨੂੰ ਮੋਟੀਵੇਟ ਨਾ ਕੀਤਾ ਜਾਏ, ਭਾਵੇਂ ਉਹ ਮੋਟੀਵੇਟ ਧੱਕੇ ਨਾਲ ਹੀ ਹੈਗਾ, ਮੋਟੀਵੇਟ ਨਾ ਕੀਤਾ ਜਾਏ ਕਿ ਤੁਸੀਂ ਚੰਗਾ ਕੰਮ ਕਰੋ, ਤਾਂ ਚੰਗਾ ਕੰਮ ਹੋ ਹੀ ਨਹੀਂ ਸਕਦਾ। ਮੈਂ ਸਾਰਿਆਂ ਨੂੰ ਮਾੜੇ ਨਹੀਂ ਕਹਿੰਦਾ ਜੀ, ਬੜੇ ਚੰਗੇ ਉੱਥੇ ਬੜੇ ਅੱਛੇ ਆਫੀਸਰ ਨੇ, ਬੜੇ ਚੰਗੇ ਆਫੀਸਰ ਨੇ, ਪੁਲਿਸ ਦੇ ਵਿੱਚ ਵੀ ਬੜੇ ਚੰਗੇ ਆਫੀਸਰ ਆ। ਪਰ ਦੇਖੋ ਜੇ ਕਣਕ ਮੇਰੇ ਖਿਆਲ 'ਚ ਸ਼ਾਇਦ ਮੈਂ ਜੱਟ ਫੈਮਿਲੀ ਨੂੰ ਬਿਲੋਂਗ ਕਰਦਾ ਜੀ, ਹੋ ਸਕਦਾ ਤੁਸੀਂ ਉਹ ਚੀਜ਼ਾਂ, ਤੁਸੀਂ ਬਹੁਤ ਛੋਟੇ ਹੋ ਮੈਥੋਂ, ਹੋ ਸਕਦਾ ਤੁਹਾਡੇ ਉਹ ਸ਼ਬਦ ਨਾ ਸੁਣੇ ਹੋਣ ਜਿਹੜੇ ਮੈਂ ਤੁਹਾਨੂੰ ਕਹਿ ਰਿਹਾ ਵੀ ਕਣਕ ਦਾ ਬੋਲ ਲੱਗਿਆ ਹੁੰਦਾ ਜੀ। ਕਣਕ ਦਾ ਬੋਲ ਕਹਿੰਦੇ ਜਦੋਂ ਕਣਕ ਕੱਢ ਕੇ ਨਾ ਅੱਗੇ ਇਕੱਠੀ ਕਰਕੇ ਖੇਤ ਦੇ ਵਿੱਚ ਲਾਹੀ ਜਾਂਦੇ ਸੀ ਜਾਂ ਕੱਢਦੇ ਸੀ ਉਹਨੂੰ, ਤੇ ਜੇ ਉਹਦੇ ਵਿੱਚ ਕਾਂ ਗਿਆਰੀ ਹੁੰਦੀ ਸੀ ਤਾਂ ਉਹਦਾ ਭਾਅ ਨਹੀਂ ਸੀ ਲੱਗਦਾ ਜੀ। ਤੇ ਜੀ ਦੇਖੋ ਗਲਤ ਕੰਮ ਕੈਨੇਡਾ 'ਚ ਵੀ ਹੁੰਦੇ ਆ, ਪਰ ਕੈਨੇਡਾ ਦੇ ਵਿੱਚ ਜਿਹੜੀ ਪੁਲਿਸ ਹੈ, ਤੁਸੀਂ ਮੈਨੂੰ ਤੁਹਾਡਾ ਜਿਹੜਾ ਨੰਬਰ 718 ਹੈ, ਮੈਨੂੰ ਪਤਾ ਨਹੀਂ ਇਹ ਕੈਨੇਡਾ ਤੋਂ ਹੈ ਜਾਂ ਕਿਹੜੇ ਕੰਟਰੀ ਤੋਂ ਹੈ ਜੀ। ਤੁਸੀਂ ਕੈਨੇਡਾ US ਦੇ ਵਿੱਚ ਦੇਖੋ ਵੀ ਪੁਲਿਸ ਕਦੇ ਵੀ ਤੁਹਾਨੂੰ ਸੜਕਾਂ ਤੇ ਖੜੀ ਨਹੀਂ ਮਿਲਦੀ ਜੀ, ਤੇ ਪਰ ਲੋਕ ਪੁਲਿਸ ਤੋਂ ਡਰਦੇ ਆ ਬਿਲਕੁਲ। ਤੇ ਤੁਸੀਂ ਹਾਂ, ਮੈਂ ਤੁਹਾਡੇ ਨਾਲ ਪੁਲਿਸ ਦੀ ਹੀ ਅੱਜ ਗੱਲ ਕਰਦਾ ਹਾਂ, ਨੈਕਸਟ ਟਾਈਮ ਜਦੋਂ ਗੱਲ ਕਰੂੰਗਾ ਤਾਂ ਮੈਂ ਹੋਰ ਮੁੱਦੇ ਤੇ ਗੱਲ ਕਰੂੰਗਾ। ਥੈਂਕ ਯੂ ਹਰਦਿਆਲ ਜੀ, ਥੈਂਕ ਯੂ ਸੋ ਮਚ। ਸੋਰੀ ਇੱਥੇ ਟਾਈਮ ਸਾਨੂੰ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ, ਮੈਂ ਹੋਰ ਕਾਲਰਸ ਤੋਂ ਵੀ ਸੁਣਨਾ ਚਾਹੁੰਦੀ, ਬਟ ਤੁਹਾਡੀ ਇਹ ਗੱਲ ਮੈਨੂੰ ਬਹੁਤ ਚੰਗੀ ਲੱਗੀ, ਖੋਖਲੇ ਵਾਅਦਿਆਂ ਦੇ ਨਾਲ ਕੁਛ ਨਹੀਂ ਬਣਨਾ। ਐਂਡ ਸਾਨੂੰ ਨਾ ਇੱਕ ਕਿਸਮ ਦੀ ਆਦਤ ਪੈ ਗਈ ਕਿ ਇਹ ਤਾਂ ਪੋਲੀਟੀਸ਼ਨ ਹਨ, ਇਹਨਾਂ ਦੇ ਤਾਂ ਵਾਅਦੇ ਹੁੰਦੇ ਹੀ ਇੱਦਾਂ ਹੈਗੇ, ਸਿਸਟਮ ਨੂੰ ਐਕਚੁਅਲ ਦੇ ਵਿੱਚ ਕੌਣ ਚੇਂਜ ਕਰ ਸਕਦਾ ਹੈ? ਜਦੋਂ ਤੱਕ ਤੁਸੀਂ ਕੋਈ ਨਵਾਂ ਚੇਂਜ ਲੈ ਕੇ ਨਹੀਂ ਆਓਗੇ ਐਗਜ਼ਿਸਟਿੰਗ ਸਿਸਟਮ ਦੇ ਵਿੱਚ, ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਸਿਸਟਮ ਨੂੰ ਚੇਂਜ ਕਰਨਾ ਹੈ ਆਪਾਂ? ਕੀ ਨਵਜੋਤ ਸਿੰਘ ਸਿੱਧੂ ਇਹੀ ਕਿਸਮ ਦਾ ਚੇਂਜ ਹੈਗੇ? ਸਤਿ ਸ਼੍ਰੀ ਅਕਾਲ, ਤੁਸੀਂ ਔਨਅਰ ਹੋ। ਹਾਂਜੀ ਹਾਂਜੀ, ਅਸ਼ਮਤਾ ਜੀ ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਹੋ ਸਰ? ਮੈਂ ਗੁਰਦੇਵ ਸਿੰਘ ਭੰਗੂ ਬੋਲ ਰਿਹਾ ਜੀ। ਸਤਿ ਸ਼੍ਰੀ ਅਕਾਲ ਗੁਰਦੇਵ ਸਿੰਘ ਜੀ, ਪ੍ਰੋਗਰਾਮ ਦੇ ਵਿੱਚ ਸਵਾਗਤ, ਦੱਸੋ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਨੂੰ ਬੇਨਤੀ ਸਿੱਧੂ ਸਾਹਿਬ ਦੇ ਬਾਰੇ ਚ ਕੁਛ ਬੋਲਣਾ ਚਾਹੁੰਦਾ ਹੈ ਜੀ। ਸਭ ਤੋਂ ਪਹਿਲੀ ਗੱਲ, ਮੈਂ ਜਿੰਨੇ ਅਮਰੀਕਾ ਦੇ ਵਿੱਚ ਪੰਜਾਬੀ ਲੋਕ ਰਹਿੰਦੇ ਹੈ ਉਹਨਾਂ ਦੀ ਬਿਹਾਫ ਤੇ ਮੈਂ ਸਿੱਧੂ ਸਾਹਿਬ ਨੂੰ ਪੰਜਾਬ ਚ ਕਾਂਗਰਸ ਦਾ ਪ੍ਰਧਾਨ ਬਣਨ ਲਈ ਵਧਾਈ ਦਿੰਦਾ ਜੀ। ਔਰ ਦੂਸਰਾ ਮੈਂ ਜੋ ਪੁਆਇੰਟ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਮੈਂ ਇਹ ਫੀਲ ਕਰਦਾ ਬਈ ਪੰਜਾਬ ਵਾਸਤੇ ਇੱਕ ਸਿੱਧੂ ਸਾਹਿਬ ਦੇ ਆਉਣ ਨਾਲ ਨਵਾਂ ਯੁੱਗ ਸ਼ੁਰੂ ਹੋਇਆ ਜੀ। ਕਿਉਂਕਿ ਜੇ ਅਸੀਂ ਸਿੱਧੂ ਸਾਹਿਬ ਦੀ ਪਿਛਲੀ 17-18 ਸਾਲ ਦੀ ਸੇਵਾ ਦੇ ਵਾਸਤੇ ਨਿਗਾਹ ਮਾਰੀਏ ਤਾਂ ਮੈਨੂੰ ਇਹ ਲੋਹੀ ਇਹ ਮੈਨੂੰ ਬਿਲਕੁਲ ਕਹਿਣ 'ਚ ਕੋਈ ਹੈਜ਼ੀਟੇਸ਼ਨ ਨਹੀਂ ਹੈ ਕਿ ਹੀ ਇਜ਼ ਦੀ ਮੋਸਟ ਓਨੈਸਟ ਮੈਨ। ਪੋਲੀਟੀਸ਼ੀਅਨਸ ਦਾ ਆਪਾਂ ਦੇਖਦੇ ਹਾਂ ਵੀ ਕਿਹੋ ਜਿਹਾ ਐਟੀਚਿਊਡ ਰਿਹਾ ਜਦ ਤੇ ਆਪਣਾ ਦੇਸ਼ ਆਜ਼ਾਦ ਹੋਇਆ ਜੀ। ਅਗਰ ਉਹਨਾਂ ਦਾ ਐਟੀਚਿਊਡ ਆਪਣੇ ਦੇਸ਼ ਵਾਸਤੇ ਪੰਜਾਬ ਵਾਸਤੇ ਅੱਛਾ ਹੁੰਦਾ ਤਾਂ ਸਾਡੀ ਹਾਲਤ ਇਹੋ ਜਿਹੀ ਨਾ ਹੁੰਦੀ ਜੀ। ਇਸ ਤੋਂ ਇਲਾਵਾ ਜੋ ਬਾਜਵਾ ਸਾਹਿਬ ਉਹਨਾਂ ਦਾ ਵੱਡੇ ਬਾਜਵਾ ਸਾਹਿਬ ਵੱਡੇ ਹੈਗੇ ਹੈ, ਮੇਰੇ ਨਾਲੋਂ ਵੱਧ ਐਜੂਕੇਟਡ ਹੈ, ਮੈਂ ਇਹ ਜ਼ਰੂਰ ਸਮਝਦਾ ਕਿ ਮਹਾਰਾਜਾ ਅਮਰਿੰਦਰ ਸਿੰਘ ਜਿਹਨਾਂ ਜਿਹੜਾ ਕਿ 6 ਇਲੈਕਸ਼ਨਾਂ ਲੜਿਆ, 1 ਇਲੈਕਸ਼ਨ ਹਾਰਿਆ, ਸਿੱਧੂ ਸਾਹਿਬ ਨੇ 5 ਲੜੀਆਂ ਤੇ 5 ਜਿੱਤੇ,
ਇਹ ਕੰਪੈਰੀਜ਼ਨ ਠੀਕ ਹੈ, ਕੰਪੈਰੀਜ਼ਨ ਬੜੇ ਛੋਟੇ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ, ਪਰ ਮੈਂ ਜੋ ਚੀਜ਼ ਫੀਲ ਕਰਦਾ, ਮੈਂ ਇਹ ਫੀਲ ਕਰਦਾ ਕਿ ਪੰਜਾਬ ਦੇ ਵਿੱਚ ਜੋ ਪੰਜਾਬ ਨੂੰ ਸੈਂਟਰ ਸਰਕਾਰ ਇਗਨੋਰ ਕਰ ਰਹੀ ਹੈ, ਅੱਜ ਤੋਂ ਨਹੀਂ ਸਿੰਸ 1947 ਤੋਂ ਜੀ, ਅਗਰ ਇਸ ਨੂੰ ਅਸੀਂ ਸਾਡੇ ਲੀਡਰ ਸਾਡੇ ਨੌਜਵਾਨ ਪੰਜਾਬ ਦੇ ਇਸ ਨੂੰ ਪੰਜਾਬ ਦੀ ਇੰਪੋਰਟੈਂਸ ਨਹੀਂ ਬਣਾ ਸਕਦੇ ਤਾਂ ਮੈਂ ਸਮਝਦਾ ਕਿ ਨਾ ਅਮਰਿੰਦਰ ਸਿੰਘ ਜੀ ਨੇ ਨਾ ਬਾਦਲ ਸਾਹਿਬ ਨੇ ਕੁਛ ਨਹੀਂ ਕੀਤਾ। ਸਾਡਾ ਪੰਜਾਬ ਦਾ ਰੌਲਾ ਹੈ, ਸਾਡੀ ਚੰਡੀਗੜ੍ਹ ਦਾ ਰੌਲਾ ਹੈ, ਸਾਡਾ ਪੰਜਾਬੀ ਦਾ ਰੌਲਾ ਹੈ, ਸਾਡਾ ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਚੀਜ਼ਾਂ ਦਾ ਰੌਲਾ ਹੈ ਜਿਹੜਾ ਕਿ ਅੱਜ ਤੱਕ ਚੱਲ ਰਿਹਾ ਜੀ ਬਿਲਕੁਲ। ਪਰ ਇਹ ਸਿਰਫ ਆਪਣੇ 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 ਕੰਮ ਤਾਂ ਹਰ ਇੱਕ ਬੰਦਾ ਕਰ ਸਕਿਆ, ਪਰ ਪੰਜਾਬ ਦੇ ਵਾਸਤੇ ਕਿਸੇ ਨੇ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਮੈਂ ਇਹ ਹੁਣ ਫੀਲ ਕਰਦਾ ਜੀ ਕਿ ਨਵਜੋਤ ਸਿੰਘ ਸਿੱਧੂ ਭਾਵੇਂ ਬਹੁਤ ਜੱਦੋ ਜਹਿਦ ਕਰਕੇ ਇਸ ਪੋਸਟ ਤੇ ਆ ਸਕਿਆ, ਪਰ ਉਮੀਦ ਹੈ ਕਿ ਸਿੱਧੂ ਸਾਹਿਬ ਬੀਂਗ ਨੌਜਵਾਨ ਔਰ ਦੇਸ਼ ਨੂੰ ਪਿਆਰ ਕਰਨ ਵਾਲੇ ਹੈ, ਪੰਜਾਬ ਨੂੰ ਪਿਆਰ ਕਰਨ ਵਾਲੇ, ਉਹ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਗੇ। ਬਿਲਕੁਲ ਬਿਲਕੁਲ। ਔਰ ਮੈਂ ਇਸ ਗੱਲ ਲਈ ਹੀ ਸਾਰੇ ਆਪਣੇ ਅਮੈਰੀਕਨ ਦੇ ਵਿੱਚ ਜਿਹੜੇ ਰਹਿੰਦੇ ਹੈ ਪੰਜਾਬੀ ਲੋਕ, ਉਹਨਾਂ ਦੇ ਵੱਲੋਂ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਅਸੀਂ ਕਰਪਟ ਲੀਡਰਾਂ ਨੂੰ ਅੱਗੇ ਨਾ ਆਉਣ ਦਈਏ, ਯੈਸ ਬਿਲਕੁਲ, ਤਾਂ ਕਿ ਸਾਡਾ ਪੰਜਾਬ ਚੜ੍ਹਦੀਆਂ ਕਲਾਂ ਵੱਲ ਜਾਵੇ। ਬਿਲਕੁਲ ਬਿਲਕੁਲ। ਹੁਣ ਤੱਕ ਪੰਜਾਬ ਦੀ ਹਾਲਤ ਦੇਖੋ, 8 ਮਹੀਨੇ ਹੋ ਗਏ ਕਿਸਾਨ ਦਾ ਮੋਰਚਾ ਚੱਲਦੇ ਨੂੰ, ਪਰ ਮੋਦੀ ਸਾਹਿਬ ਇਹ ਸਮਝਦੇ ਹੈ ਕਿ ਆਈ ਐਮ ਦੀ ਓਨਲੀ ਰਾਜਾ ਆਫ ਇੰਡੀਆ, ਹੀ ਇਜ਼ ਨੋਟ ਲਿਸਨਿੰਗ ਐਨੀ ਬੋਡੀ। ਸੋ ਸਾਨੂੰ ਸਾਰੇ ਪੰਜਾਬੀਆਂ ਨੂੰ ਇਹ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਫਿਰ ਵੀ ਆਪਣੀ ਸਰਕਾਰ ਨੂੰ ਸਮਝਦੇ ਹਾਂ ਵੀ ਪੰਜਾਬ ਬਹੁਤ ਅੱਛਾ ਹੈ, ਪੰਜਾਬ ਬਹੁਤ ਅੱਛਾ ਹੈ। ਪੰਜਾਬ ਬਹੁਤ ਅੱਛਾ ਨਹੀਂ ਹੈ ਜੀ। ਇਹਦੇ ਵਿੱਚ ਜਿਹੜੇ ਲੋਕ ਪੰਜਾਬ ਨੂੰ ਪਿਆਰ ਨਹੀਂ ਕਰਦੇ ਉਹਨਾਂ ਨੂੰ ਬੜੀ ਸ਼ਰਮ ਆਉਣੀ ਚਾਹੀਦੀ ਹੈ। ਜਿੰਨੇ ਸਾਡੇ ਮੁੱਦੇ ਜਿਹੜੇ ਪੂਰੇ ਨਹੀਂ ਹੁੰਦੇ ਉਹਨਾਂ ਨੂੰ ਪੂਰੇ ਕਰਾਉਣ ਵਿੱਚ ਸਾਨੂੰ ਮਦਦ ਕਰਨੀ ਚਾਹੀਦੀ ਹੈ, ਸਾਨੂੰ ਆਪਣਾ ਯੋਗਦਾਨ ਪੂਰੇ ਜ਼ੋਰ ਨਾਲ ਪਾਉਣਾ ਚਾਹੀਦਾ। ਬਿਲਕੁਲ, ਥੈਂਕ ਯੂ ਸੋ ਮਚ ਪੰਗੂ ਜੀ, ਤੁਹਾਡੀ ਇੰਨੀ ਇੰਪੈਸ਼ਨ ਦਿਲੋਂ ਜੋ ਤੁਸੀਂ ਸਾਡੇ ਨਾਲ ਵਿਚਾਰ ਸਾਂਝੇ ਕੀਤੇ, ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਜੋ ਸਭ ਤੋਂ ਇੰਪੋਰਟੈਂਟ ਤੁਹਾਡਾ ਮੈਸੇਜ ਸੀਗਾ ਜੋ ਮੈਨੂੰ ਲੱਗਿਆ ਕਿ ਜਦੋਂ ਆਪਾਂ ਆਪਦੇ ਲੀਡਰ ਚੁਣਦੇ ਹਾਂ, ਪੋਲੀਟੀਸ਼ੀਅਨਸ ਨੂੰ ਵੋਟ ਪਾਉਂਦੇ ਹਾਂ, ਕਿਉਂ ਨਹੀਂ ਆਪਾਂ ਇਹ ਕਹਿੰਦੇ ਕਿ ਇਹ ਬੰਦਾ ਕਰਪਟ ਹੈ, ਮੈਂ ਨਹੀਂ ਇਹਨੂੰ ਵੋਟ ਪਾਉਣੀ। ਕਿੰਨਾ ਕੁ ਉਹਨਾਂ ਲਈ ਸੌਖਾ ਹੋ ਗਿਆ ਸਾਨੂੰ ਝੂਠੇ ਵਾਅਦੇ, ਖੋਖਲੇ ਸੁਪਨੇ ਦਿਖਾ ਕੇ ਸੀਟ ਲੈ ਜਾਣਾ। ਅਗਰ ਸਿਸਟਮ ਨੂੰ ਚੇਂਜ ਕਰਨਾ ਦੈਨ ਸਾਨੂੰ ਆਪ ਦੀ ਪਹਿਲੇ ਸੋਚ ਚੇਂਜ ਕਰਨੀ ਪੈਣੀ ਹੈ। ਜਿਸ ਤਰ੍ਹਾਂ ਅਸੀਂ ਆਪਣੇ ਲੀਡਰ ਚੁਣਦੇ ਹਾਂ ਉਸ ਚੀਜ਼ ਨੂੰ ਚੇਂਜ ਕਰਨਾ ਪੈਣਾ, ਤਦ ਹੀ ਸਿਸਟਮ ਦੇ ਵਿੱਚ ਚੇਂਜ ਆ ਸਕਦਾ। ਅਤੇ ਜਿੱਥੇ ਪੰਜਾਬ ਦੀ ਗੱਲ ਆਉਂਦੀ ਹੈ, ਕਾਲਰ ਨੇ ਕਿਸਾਨ ਦੀ ਗੱਲ ਕੀਤੀ, ਅੱਜ ਦੀ ਡੇਟ ਦੇ ਵਿੱਚ ਕੁਛ ਦਿਨਾਂ ਦੀ ਗੱਲ ਹੈ, ਚੰਡੀਗੜ੍ਹ ਦੇ ਵਿੱਚ ਪੰਜਾਬ ਪੁਲਿਸ ਨੇ ਕੀ ਕੁਛ, ਮੈਂ ਪੰਜਾਬ ਪੁਲਿਸ ਨਹੀਂ ਕਹਾਂਗੀ, ਚੰਡੀਗੜ੍ਹ ਪੁਲਿਸ ਨੇ ਕੀ ਕੁਛ ਕੀਤਾ ਕਿਸਾਨਾਂ ਦੇ ਨਾਲ। ਇੱਕ 13 ਸਾਲ ਦੇ ਮੁੰਡੇ ਨੂੰ ਅਰੈਸਟ ਕਰ ਲਿਆ, ਜ਼ਰੂਰ ਤੁਸੀਂ ਸੋਸ਼ਲ ਮੀਡੀਆ 'ਤੇ ਉਹ ਵਾਇਰਲ ਵੀਡੀਓ ਦੇਖੀ ਹੋਣੀ ਹੈ। ਸੋ ਪੰਜਾਬ ਦੇ ਵਿੱਚ ਰਹਿਣ ਵਾਲੇ ਅਗਰ ਇਸ ਤੁਸੀਂ ਕਹਿ ਲਓ ਇਸ ਸਿਸਟਮ ਨੂੰ ਚੇਂਜ ਕਰਨ ਦੀ ਕੋਸ਼ਿਸ਼ ਨਹੀਂ ਕਰਨਗੇ ਅਤੇ ਕੇਂਦਰ ਕਿਉਂ, ਵਾਈ ਵੁੱਡ ਦੇ ਬਾਦਰ, ਉਹਨਾਂ ਦੀ ਕੀ ਪੜੀ ਹੈ, ਨਹੀਂ ਕੁਛ ਨਹੀਂ ਪਿਆ ਉਹਨਾਂ ਦਾ। ਪੰਜਾਬ ਦਾ ਅਗਰ ਕੋਈ ਹੱਲ ਹੋਣਾ ਹੈ ਉਹ ਪੰਜਾਬ ਦੇ ਵਿੱਚ ਹੋਈ ਹੋ ਸਕਦਾ ਹੈ। ਐਂਡ ਸਾਨੂੰ ਯੂ ਨੋ ਇਹ ਦੇਖਣਾ ਚਾਹੀਦਾ ਕਿ ਕਿਹਨਾਂ ਨੇ ਸਾਨੂੰ ਖੋਖਲੇ ਵਾਅਦੇ ਕੀਤੇ ਅਤੇ ਕਿਹਨਾਂ ਨੂੰ ਸ਼ਾਇਦ ਇੱਕ ਨਵਾਂ ਮੌਕਾ ਦੇਣ ਦੀ ਲੋੜ ਹੈ। ਬਟ ਇਹ ਤਾਂ ਡਿਪੈਂਡ ਕਰਦਾ ਵੋਟਰਾਂ 'ਤੇ, ਡਿਪੈਂਡ ਕਰਦਾ ਤੁਹਾਡੇ 'ਤੇ ਕਿ ਤੁਹਾਡੀ ਕੀ ਸੋਚ ਹੈ ਇਸ ਮਸਲੇ ਨੂੰ ਲੈ ਕੇ। ਅੱਜ ਦੇ ਮੁੱਦੇ 'ਤੇ ਸਾਡੇ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ, ਅਗਰ ਤੁਹਾਡੀ ਕਾਲ ਨਹੀਂ ਲੈ ਪਾਏ ਉਹਦੇ ਲਈ ਮਾਫੀ ਮੰਗਦੇ ਹਾਂ। ਜਰੂਰ ਤੁਸੀਂ ਸਾਨੂੰ ਲਿਖ ਸਕਦੇ ਹੋ info@justbroadcasting.com, ashmita@justbroadcasting.com। ਹੁਣ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।